ਗੁਣ ਬਨ ਚਾਰ ਖੜ ਦਰਸ਼ਨ ਲਗਾਜ ਸਮਰੰਥ ਨੂੰ ਲਗਾਵੇ ਗੁਣ ਸ਼ੇਸ਼ ਸਹਿਸ ਜੇ ਵਾਲਾ ਆਦਿ ਅੰਤ ਨੇ ਲਾਲਕਣਾ ਲਾਵੇ ਗੁਰਮਾਨ ਦੇ ਬਰਾਈ ਜਾਂ ਧਿਆਨ ਨਿਰੰਤਰ ਜਾਣੋ ਕਰ ਕਰ ਸੁਦਾਸਾ ਹੋ ਗੁਰਮਾਨ ਰਾਜ ਯੋਗ ਦੇ ਮਾਇਆ ਰਾਜ ਯੋਗ ਮਾਇਆ ਦਰਸ਼ਨ ਦਰਬਾਰ ਦੇ ਬੰਦ ਕਰ ਕੇ ਕਰੋ ਜੀ ਨਾਮ ਉਤਰ ਨਿਰੰਤਰ ਮਨ ਨਾਮ ਸੰਕਾਲ ਆਜ ਕਾਲ ਕਹਿ ਲਾਲ ਖਾਨ ਤਾਨ ਗੁਰ ਧਾਨ ਜਨ ਸਿੱਖ ਕਰ ਰੋਜ਼ਾ ਦੇ ਪਾਤਾਲ ਪੀ ਜੈ ਕਾਲ ਸੰਸਾਧਨ ਕਲ ਵਖਾਣਿਓ ਹਰ ਨਾਮ ਰਸ ਨਾਨ ਗੁਰ ਰਾਜ ਯੋਗ ਕਹਿ ਮਾਣਿਓ ਸਾਜੂ ਕਹਿ ਮਾਣਿਓ ਸਰਵ ਬਲ ਬਾਹਨ ਭਾਇਓ ਤੇ ਸੇ ਕਹਿ ਮਾਣਿਓ ਰਾਮ ਰਾਮ ਸਹਾਇਓ ਵਾਪਰ ਕੇ ਸੰਭਾਰ ਕਰ ਸਰਖਾਸ ਕੀਓ ਉਮਰ ਖਾਨ ਕਹੋ ਰਾਜ ਰਾਜ ਅਵੈ ਭਗਤਾ ਜਾਂ ਦੀਓ ਕਾਲਿਓ ਪ੍ਰਮਾਣ ਨਾਨ ਗੁਰ ਅੰਗ ਲੰਬਨ ਕਹਾ ਸ਼੍ਰੀ ਗੁਰੂ ਰਾਜ ਅਪਰਾਜ ਕਲ ਆਦਿ ਪੁਰ ਪਰਮਾਇਓ ਗੁਣ ਗਾਵੇ ਰਵਦਾਸ ਭਾਗ ਲੈ ਲੈ ਪ੍ਰਭੋਸ਼ਨ ਨਾਮਾ ਭਗਤ ਬੀਸ ਕਰਾ ਨਾਮੇ ਸੰਭੋਸ਼ਨ ਭਗਤ ਮੈਨ ਗੁਣ ਅਵੈ ਸਹਿ ਆਤਮ ਰੰਗ ਮਾਣੈ ਯੋਗ ਧਿਆਨ ਗੁਰਗਿਆਨ ਜਨਾ ਪ੍ਰਭੂ ਬ੍ਰਹਮਾ ਜਾਣੈ ਸੁਖ ਯੋਗ ਕੀ ਗੁਰੂ ਗੁਣ ਲਵੇ ਬਹੁਤ ਮੇਰੇ ਪ੍ਰਸ ਕਰਾਇਓ ਕਲ ਕਲ ਪਿਆਸ ਨਾਨ ਗੁਰ ਨੇ ਸਨਾ ਸੰਗਤ ਆਇਓ ਗੁਣ ਗਾਣ ਪਿਆਸ ਭਗਤ ਨਗਾਲ ਧਿਆਨ ਦਾ ਮਹਾਂ ਯੋਗ ਗੁਣ ਲਵੇ ਸਰਾ ਯੋਗ ਕੀ ਜਤ ਯੋਗ ਜਤ ਜੰਗਮ ਗੁਣ ਗਾਵੇ ਮਨ ਵਿਆਸ ਸੰਦੇ ਜੇ ਅਕਾਲ ਵਿਚਾਰ ਬ੍ਰਹਮਾ ਗੁਰ ਉਸਤੇ ਜਨ ਹੋ ਸਕੇ ਸਵਾਈ ਬ੍ਰਹਮਾ ਬ੍ਰਹਮੰਡ ਖੰਡ ਪੂਰਨ ਬ੍ਰਹਮ ਗੁਣ ਨਿਰਮਲ ਸਮਝਾਣਿਓ ਜਪ ਕਲ ਪਿਆਸ ਨਾਨ ਗੁਰ ਸਹਿ ਯੋਗ ਜਨ ਮਾਣਿਓ ਗੁਣ ਗਾਵੇ ਨਰਦਾਤਾਂ ਨੂੰ ਸਾਸ ਮਾਇਓ ਨਰਦਾਤਾਂ ਨੂੰ ਲਵੇ ਜੇ ਚੱਕਰ ਵਾਏ ਕਹਾਏ ਗੁਣ ਗਾਵੇ ਨਰਦਾਓ ਸਭ ਕਾਲ ਸੰਤੋ ਕਲ ਕਰ ਗੁਣ ਸਤਿ ਸ੍ਰੀ ਅਕਾਲ ਗ੍ਰਹਿਣ ਤੋਂ ਦੂਰ ਬਾਪ ਗੁਰੂ ਮੈਂ ਗੁਰਨਾਂ ਨੂੰ ਜਸ ਕਾਲ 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 ਜਿਆ ਸਨਾਨ ਗੁਰ ਕਰ ਕਰ ਸਤਿ ਸਮਾਇਓ ਸਰੀਰੇ ਮਨ ਜੀ ਦੇ ਕੇ ਕੌਮ ਕਾਰ ਸਤਿਗੁਰ ਪ੍ਰਸਾਦ ਕੋਈ ਪੁਰ ਧੰਨ ਕਾਤਾ ਕਾਮ ਕਥਾ ਕਲ ਸਮਰਥੋ ਸਾਧੂ ਧੰਨ ਨਾਨਕ ਮਾਸਤ ਸੰਤਰ ਜਨਾਥੋ ਤਾਂ ਕਰਿਓ ਮਾਸਤਰ ਹੱਥ ਸਹਿਜ ਨਿਓ ਉਠੋ ਸੱਜ ਸਵਰ ਨਾਲ ਨਾਨ ਮੋਨ ਮੋਹੇ ਰਾਜ ਮਾਰਿਓ ਕੰਤ ਕਾਲ ਦਾ ਸਾਥ ਦੀਓ ਭਜ ਪੰਥ ਏਕ ਧਾਰਾ ਦੇ ਸਮ ਜਗਿਓ ਤੋ ਗੁਰਦੁਆਰ ਕੇ ਨੇ ਸੰਸਕਾਰ ਰਾਤ ਕੌਣ ਮਨ ਦੇ ਰਾਤ ਨੇ ਅੰਕਾਰ ਕੋ ਕੀ ਕਲ ਖਾਸ ਕਾਲ ਦੀ ਜਾ ਰਹਿਣਾ ਜਾ ਕੇ ਮੈਂ ਪਛਾਣ ਜਗਾ ਕੇ ਦੇਸ ਅੰਮ੍ਰਿਤ ਧਾਰ ਕਾਲ ਖਨ ਦਾਸ ਦੇ ਮੇਰੇ ਅਗਿਆਨ ਜਾ ਜਾ ਦੁਆਰ ਕੋਈ ਜਿਸ ਨੇ ਸਭ ਸਾਰ ਗਾਹੀ ਦੇ ਮੁਕਾਰ ਕੇ ਨਾਲ ਭਾਵ ਉਤਾਰ ਕੇ ਨਿਰਮਾਰ ਸਤਸੰਗਤ ਸਹਿਜ ਕਾਲ ਜਾਗੀ ਹੈ ਗੁਰੀ ਜਾ ਮੇਰੀ ਪੂਛਦੀ ਕਰਮ ਪਿਆਰ ਕਹੋ ਕਿ ਕਲ ਖਾਸ ਕਾਲ ਦੀ ਜਾ ਰਹਿਣਾ ਜਾ ਕੇ ਮੈਂ ਪਛਾਣ ਮੈਂ ਤਾਂ ਨਿਕਲ ਨਾਮ ਅਪਾਰ ਨਿਕਲ ਜਾਤ ਖਾਸ ਖਾਲ ਇਸ ਦੇ ਨਿਕਲ ਜਾਂਦੀ ਹਾਂ ਕੋਲਾ ਤੂੰ ਤਾਂ ਜਨ ਕਰਾਜਾ ਅਵਤਾਰ ਸਭ ਸੰਸਾਰ ਖਾ ਰਹੇ ਜਾਂ ਕੱਲਾ ਪਰ ਵਿਚਾਰ ਕਲ ਚਲ ਹੋ ਗਾਲ ਸੰਸਾਰ ਪਾਪ ਨਾਲ ਆਤਮਾ ਤੇ ਬਤੇਰਾ ਏਕ ਨਿਕਾਰ ਕਹੋ ਕਿ ਕਲ ਖਾਸ ਕਾਲ ਦੀ ਜਾ ਰਹਿਣਾ ਜਾ ਕੇ ਮੈਂ ਪਛਾਣ ਤੈਂ ਤਾਂ ਹਜ਼ਰਤ ਪਾਇਓ ਮਾਂ ਸ਼ੇਰ ਅੰਮ੍ਰਿਤ ਪ੍ਰਵਾਨ ਸਾਧ ਅਗਰ ਦਿਨ ਕਿਆ ਅਨੁਮਾਨ ਹਰ ਹਰ ਗਤ ਮਾਨ ਆਤਮਾ ਮਨ ਕੀ ਨਾਲ ਜਾਣੀ ਕਲ ਗਤ ਵਰ ਪ੍ਰਵਾਨ ਜਾ ਕੇ ਨਿਸ਼ਟ ਕਲ ਖਾਣ ਜੀ ਮੈਂ ਬਹੁਤ ਪਖਾਣ ਪੈਰ ਕੀ ਸਨਾਸ ਤੱਕ ਇੰਦਾਰ ਕਹੋ ਕਿ ਕਲ ਸਾਰ ਸਭ ਦੀ ਨਿਜਾ ਰਹਿਣਾ ਜਾ ਕੇ ਵਰ ਪਛਾਣ ਜੇਸ ਕਾ ਕਮ ਹਰ ਰਹਿਣਾ ਕਾ ਪਨਾਸਨ ਸਭ ਕੀ ਭਗਵਾਨ ਕਾਮਰ ਕੋਦ ਬਨਾਸਨ ਨੋ ਮੋ ਮਸਕਰਨ ਕਰਨ ਰਾਤ ਪਰ ਪਾਨਣ ਆਤਮ ਰਸ ਕਹਿਣ ਕਹਿਣ ਅੰਮ੍ਰਿਤ ਕਾਲ ਕਾਲ ਸਾਧੂ ਰੂਪ ਕਾਲ ਸਾਧੂ ਰੂਪ ਤੈਨ ਸਾਧ ਲਾਗੇ ਕੋ ਕਹਿ ਕਰੈ ਗੁਰ ਜਗਤ ਜਨ ਕੀ ਅੰਦਰੋਂ ਰਾਜਯੋਗ ਰਹਿਣਾ ਕਰੈ ਸਦਾ ਅਖੰਡ ਰਹਿ ਕਰ ਸੰਸਥਾ ਚਾਰੇ ਬ੍ਰਹਮ ਭੂਲ ਜੋ ਮੇਰੇ ਖਬਰ ਅਪਨੇ ਨੂੰ ਬਚਾ ਰਹੇ ਹੈ ਤਦ ਜਾਣ ਸਰਬ ਸਲਖ ਲਾਹੀ ਸਹਿਜ ਪਾਏ ਸੰਤੋ ਕਹਿਣ ਅੰਮ੍ਰਿਤ ਕਾਲ ਬਾਣੀ ਕੋ ਕਹਿ ਪਰਮਾਤ ਹੈ ਪਾਏ ਸਤ ਲੋਕ ਰਾਜ ਲਓ ਹਰ ਪਾਸੇ ਕਾਲ ਸੁਮ ਲਵੇ ਜਨ ਦਰਸ਼ਨ ਰਹਿਣੇ ਪਏ ਮਨ ਸਾਥ ਪਾਇਓ ਗੈਰ ਕੋ ਹਜ਼ਰ ਸੀ ਲੋਕ ਕਾਲ ਨਾਥ ਖਾਨ ਕਰਤੋ ਆਮੇ ਅੰਤਰ ਲੱਗੀ ਹੋ ਜਲ ਵਿਕਾਸ ਜਾ ਕੇ ਮੈਂ ਅੱਖਾਂ ਖਰੀ ਨਿਰੰਤਰ ਸਾਧਵਰ ਸਹਿਜ ਸਮਾਰ ਰਵੇ ਸਾਮਾਨ ਨਿਰੰਤਰ ਉਦਾਰੋ ਚੇ ਤਾਰ ਹਨ ਪੇਸ਼ੇ ਤੇ ਕਲ ਮਤ ਪ੍ਰਸਨ ਸਾਧਰਾਂ ਸਹਿਜ ਕਰ ਚੜ੍ਹ ਜਾ ਸ਼ਾਮ ਕੋ ਮੈਂ ਨਾਮ ਆਪਕਾ ਦਾ ਨਾਮ ਆਧਾਰ ਹਰ ਨਾਮ ਸਮਾਸ ਸਦਾ ਨਾਮ ਸਾਸ ਕੋ ਹੈ ਤਰੰਗ ਰਸੋ ਨਾਮ ਸੋ ਕਰ ਨਾਮ ਸੋ ਨਾਰਾਇਣ ਮੋ ਹੈ ਨਾਮ ਪ੍ਰਸਨ ਪਾਇ ਸਤ ਪ੍ਰਗਟ ਰਵ ਲੋਏ ਦਰਸ਼ਨ ਪਰਸੇ ਅੰਗੁਣ ਹੈ ਅਸਮ ਮਜਨ ਹੋਏ ਸਾਧੂ ਕੀ ਸਾਧ ਸੁਣਾ ਰੱਖੋ ਜਿਨ ਪਾਉ ਸਾਧ ਸਦਾ ਸਤ ਪਖੰਡ ਕੋ ਹੈ ਸਾਧ ਪਾਇਓ ਉਸ ਸਾਧ ਸਾਧਨਾ ਸੰਗੀ ਮੋ ਹੈ ਜੇ ਸਾਧ ਸਾਨੂੰ ਵਲ ਸਾਧ ਕਰ ਲੈਣ ਕਾਲ ਮਹਾਨ ਦਰਸ਼ਨ ਪਰਸੇ ਅੰਗੁਣ ਹੈ ਸਾਧਨ ਪ੍ਰਮਾਣ ਅਨੇ ਦੇਸ਼ ਕੋਮ ਕਰੈ ਹਰੇ ਅੰਗ ਆਪ ਸਕਲ ਮਾਰੇ ਕਾਮ ਕੋ ਦਾ ਲੋਭ ਨੂੰ ਵਸ ਕਰੈ ਸਦਾ ਲਾਲ ਸਦਾ ਸੁਖ ਮਨ ਵਸੈ ਜੋ ਸੰਸਾਰ ਅੰਗ ਕੋ ਹੈ ਗੁਰ ਨਾਮ ਨੇ ਲਿਆ ਉਦਨ ਹਮ ਕਾਲ ਤੋ ਹੈ ਸੋ ਕਾ ਕਾਲ ਮੁਸ਼ਕੇ ਗਿਰਨ ਐਨ ਸੈ ਸੁਰਾਈ ਦਰਸ਼ਨ ਪਰਸੇ ਅੰਗੁਣ ਕੇ ਨਰ ਮਨ ਮਿਲ ਜਾਏ ਸਰੀਰੇ ਮਨ ਜੀ ਦੇ ਕੇ ਕੌਮ ਕਾਲ ਸਤ ਪ੍ਰਸਾਦ ਕੋਈ ਪ੍ਰਸੰਨ ਖਾਤਾ ਜਾਤਾ ਹੈ ਸੁਨਾ ਵਸਲ ਸੰਸਾਰੇ ਜਿੰਦਾ ਕਾਲ ਨੂੰ ਤਾਰੇ ਸਿਮਰੋ ਕੋਈ ਨਾਮ ਪ੍ਰਧਾਨ ਜਿਤ ਨਾਮ ਰਸ ਨਾਲ ਰਹਿਣਾ ਸਤਿਓ ਜਨ ਕਰ ਸੀ ਕਮ ਜਨ ਕਰ ਸੂਰੀ ਕੀ ਸੰਪਲਨ ਅਮਨ ਵਾਪਸ ਸੀ ਆ ਕੀ ਕਰਾ ਕੇ ਨਸਾ ਕਰ ਦਸਨ ਸਾਇ ਖਾਤ ਕਰੋ ਵਰ ਮਨ ਕਰਾ ਉਤਰ ਦਰਸ਼ਨ ਕੋ ਅਮਰ ਦਸਨ ਜਾਇ ਕਾਲ ਪੰਥ ਕਰਾ ਹਰ ਨਾਮ ਰਸਨ ਵਰ ਮਕ ਲਗਾਇ ਉਨ ਕੰਮ ਪਾਸਨ ਕਰ ਜਾ ਕੇ ਨਾਮ ਰਸਨ ਪਾਸ ਕਾ ਭਗਤਾਨ ਅਮਰ ਦਾਸ ਨੂੰ ਕੋ ਪਿਆ ਸਿਮੇ ਕੋਈ ਨਾਮ
जाकर के नर खाद फल खाद हरा समय न खतर अगर तू मंगल नाल आल का लाल भरा सचर आसू नाम लाचन है लोग ने लिया कोई नाम से खाद खाद और खाद हमें लाल पर को किया कोई नाम से मन नाम लाल निरंजन स्टेशन का आसमान ले आज रात की सुन बंद रात में भी खाद बंद जाए हम लोग भी तो लोग का नाम खाद पी के लिए खाया कोई नाम से खाद खाद और खाद हमें लाल पर को किया तद नाम लाल है इस कारण यदि तुझे परमान रचा के नाम से मन में एक कामना काम के काम में रचा तद नाम गुरु गंभीर गुरु मत सात कर काम तो ले या के नाम से पांच काम पर काम में लाभ को के या नाम के संहार के नाम से कर का है होता लखन को ये पाठन का पाठ में जान का इस ज्ञात कर यत नाम हरि का नाम है स्वर्ण नंद नाम के दर्शन साथ है फलो प्रसिद्ध तेज कनो काल जो का प्यारे कोई नाम का काम ब्रह्म ब्रह्म दास ने पाए नाम का ने के की खास काल से नाम नाम खंड में मन पाए ये नाम पाले हर सो काम पर पाए नाम करो में कर में पा जाए ने पास के नाम का अमर को पति हो का पास सात सुरो की बलवान सब पाए संगत सगन धरु मत नरवा बिना जे की तो सब जिला के कौन भी ना पाए संत प्यारे का गाय जो सारु से को पाए उन्होंने की तो लोग नाम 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 खाना भोजन नाम रास चाय मुख्य स्नानी तन तन खास तन खाद में शेर चाय का नाम जानी कोश मु समय चाय नाम वास सत्यात नाम पर से और प्राप्त हम प्रकार माल का लेने से हम मुख्य हो गए इन बस बाहों में तीन दुकान पर मोह है ये बस के उस पर रहती है जातो मुखों पर उस पर हमारे गौड़ हमारे प्राण रातो मास्टर ने खास सच्चे कर्म कल जोर कर के आयो फर्स्ट के गुरु साहब ने दस कर के आयो चांद का पास के आज चांद और अमर का मेरा हाथ का पास के आज हाथ लगे और अमर का ही का पास के आज ही अमर के लिए नया का पास के आज नया और अमर के की जाए सर्वन का पास के आज सर्वन और अमर के लिए जाए क्या तो ही ने की लगे मेरा मैं आपने जाए क्या तो क्या तो से जाल खाना जो कर मेरा अमर ने तो तेरा लोक ना पोखते ना निंदा ना कहना तेरा शोक ना हुए तेरा से अंत ना नहीं तेरा तेर ना कहें तेरा चाय चाय समझे निश्चय रहें तेरा दलिश कर रहें तेरा उठा बैठा मैं शोक है तेरा संसार में आ गया पाठे पाठे क्या तेरा जाल करें बड़ा मैं जाल को समझे मैं पहले एक मन का एक कार्य कुछ खाने में बैंक में एक लोग हैं ना जाने और सपने को काफी सपने लीनों की से काश पांच के बैंक इस नशीनों इसको ने लात रखूं रखा है कि करवा में होंगे रमन दान जाल पाए तो इस लोग एक मने हो ये मत इंडिया ये मत नाम है सुमा ये मत लोशन पर ये मत कर लोशन जब तक पार के भी ना जाने रोगमान का दूर राम ने पुने पाई लिश करवाज का नगुलेंगा भाई मैं लोग को इतना तेज मत जल जाने जोड़ कर ब्रह्म दास ने पाठ कर ये जब खाऊं मुख ब्रह्म दास पर से कौन पाठ बना सके ब्रह्म दास पर से ऐसे चार चार साथ में ब्रह्म दास पर से ऐसा नहीं है कौन मुख है गुरु अमर दास पर से है अब हूँ लगे लोग तो कहें एक दिन लोग अब यो तो रहे दास मंत्र मान नहीं रहे जाल पर दास दिए ब्रह्म दास भी ठहर लिए सात नाम का काल को जो दान करे वो पांच दिन आगे रहना पर जो काल करना ले रहे वो तो कोई गुरु अमर दास आसान बात का आसान करने वहाँ में योग और लाख का नाम तेरे गुरु अमर जानो वो इस को बुला के लाए मेरे साथ खाने को लो दान है गुरु अमर दास की का है दास रात को काल कर आप मेरा दास आज जग में कर गए रंग खाड़ा खा जो जग मंडल करे हो जाते हैं जैसे कुछ सब भी जी पाए जैसे कैसे मेरा तथा जन मिलाए नान को निमल आप करे सामने जगाने सन वो गुरु अमर दास आरम काम जन जन पास जन तो जब तक सत्य दो के हर सुरक्षित है कर्म में जो मैं संयोग छोड़ जम करके लिखे पर पाए पर दूर है उस तरह का सारा है गुण लोग जो पर मन का सारा है नान को इतने में आप करे हो मन का सारा उस तरह और हमें बात है शेयर के जो कि बुखार हम करा चित्र दुर्वल वास्तवों पर कैद न सकूँ हर दिन कोई बात था संकों सकूँ तेरे हुक्म पाया जिस नाम का करो है जिस सेवा जब लोग देखे तो मुझे इस नाम का काम मेरा अनाम अल्लाह का आन पर प्रयोग प्रमाण तो कहूँ मेरा मिलाद का आन था ये भी रखूँ के रहूँ किसी के लोग ज्ञान आते हैं अंदर से तो मन खात में लाया था अच्छा जाने है कि तय में लाया काम को और बात करे पवन जान पर था है रंग का क्या बस है देश को कमल भी चार बार कल मैं खाता रूस खाता पुष्ट को जाने के लिए जियो वंदर के लिए खा गए थे रंग का जियो रंग था तो दो साल में तेरे विषय से आती करती मुख्य पंडित विषय बात एक हूँ के किन्हें पश्चो लायो कह क्या कहते किसी जाए तो कुछ ना आयो हर नाम को जुड़ जाए लगे तन के गुण हों क्या कहूँ गुरु जय बनाए पिछाड़ी को रखें तो रहा हूँ
ਪੈਰ ਸਮਾਧਨਾ ਗਿਆਨ ਆਸਨ ਕਰਿਓ, ਧਰਮ ਤਨ ਕਰ ਲਿਓ, ਪਸੀਨਾ ਕਰ ਲਿਓ, ਪੈਰ ਮੈਂ ਭਾਉ ਹਰ ਕਲ ਮਨ ਸ਼ਬਦ ਵੱਡੇ ਜਗ ਲਿਓ, ਕਾਮ ਕ੍ਰੋਧ ਲੋਭ ਮੋਹ ਪਤ ਪੰਜੀ ਖੰਡਿਓ, ਕਰੋ ਤੂੰ ਹਾਰ ਦੇ ਜੋ ਕਰਾਂ ਦੇ ਕਦਮ ਆਤਮਾ ਗੁਬਾਰ ਬਣਾ ਮੈਂ ਦਾਸ ਦਾ ਸਲ ਪਾਣ ਪੈਣ ਜਾਜ ਫੇਰ ਜਿੱਦ ਕਰ ਕਣ ਹਰ ਮੂਹ ਬਸਰ ਮਾਲ ਪਸੰਦ ਸੰਦ ਗਣਤਨਾ ਆ ਗਿਆ, ਰਾਜ ਸਾਖੀਆਂ ਨੂੰ ਉਹਦੇ ਸਾਗਰ ਤੋਂ ਕਹਿ ਕਰਾਂਗਣ ਤੋਂ ਭਾਵ ਹੈ, ਉੱਧਰ ਧਿਆਨ ਗਿਆਨ ਸਦ ਕਰਕੇ ਕਬ ਜਨ ਪਾਲ ਉਹਨਾਂ ਨੂੰ ਭਾਵਾ ਹੈ, ਭੱਲੇ ਅਮਰਦਾਸ ਤੋਂ ਤੇਰੇ ਤੇਰੀ ਉਪਮਾ ਤੁਹੇ ਮਨ ਆ ਰਿਹਾ, ਸਵਈਏ ਮਨ ਤੋਂ ਤੇਰੇ ਕੋਂ ਕਾਰ ਸਤ ਉਮਰ ਪ੍ਰਸਾਦ, ਇੱਕ ਮਨ ਪੁਰਖ ਨਿਰਜਨ ਧਿਆਨ ਉਮਰ ਪ੍ਰਸਾਦ, ਹਰ ਮਨ ਸਰ ਗਾਓ ਮਨ ਗਾਉ ਮਨ ਹੋਏ ਬਿਲਾਸਾ, ਸਭ ਨੂੰ ਪੂਜਾ ਕੀ ਵਾਸਾ, ਸਭ ਨੂੰ ਸੇ ਪਰਮ ਪਰ ਪਾਇਓ, ਬਨਾਸੀ ਅੰਮ੍ਰਿਤ ਚੜਾਇਓ, ਤੇ ਫਿਰ ਤੇ ਲਾਰੀ ਬਰਨਾ ਜੰਮ ਪੈ, ਕੱਲ ਸਹਾਰ ਤਾਸ ਨੂੰ ਜੰਮ ਪੈ, ਜੰਮ ਪਾਉਂ ਗੁਣ ਨਿਰਮਲ ਸੇ ਜਨ ਜੰਮ ਕੇ, ਅਮੇ ਨਾਮ ਰਾਖੋ ਕਰਿਆ, ਸਭ ਸੇ ਸਭ ਰਸ ਪਾਇਆ, ਨਾਮ ਨਿਰੰਜਨ ਉਹ ਧਰਿਆ ਹਰ ਨਾਮ ਰਸ ਗੋਬਿੰਦ ਗੁਣ ਗਾਹ ਸਾਰ ਸਤ ਸੰਤ ਸਹੇ, ਕਬ ਕਲ ਸਦਾ ਹਰਦਾਸ ਨੇ ਗੁਰ ਰਾਮਦਾਸ ਕਰ ਪਰ ਕਰੇ, ਸ਼ੁਰ ਪ੍ਰਵਾਹ ਅਮੇ ਅਮਰਾ ਪਸ ਅੰਮ੍ਰਿਤ ਸਰੋਵ ਸਲ ਭਰਿਆ, ਜੇ ਕਿਵੇਂ ਸੰਤ ਕਰੇ ਮਨ ਮੰਜਨ ਕੋ ਮਿਲੋ ਸੇਵਾ ਕਰੀਆ, ਤਿੰਨ ਭਾਵ ਨਿਵਾਰਨ ਹੈ ਬਾਦ ਜਿੰਨਾ ਸਦ ਮਨ ਫੇਰ ਕਰੇ, ਕਬ ਕਲ ਠਾਕਰ ਹਰਦਾਸ ਨੇ ਗੁਰ ਰਾਮਦਾਸ ਕਰ ਪਰ ਕਰੇ, ਸਤਿਗੁਰ ਮਤਕੂੜ ਜਿਵੇਂ ਸਤਸੰਗ ਆਤਮ ਰੰਗ ਕਰੂੜ ਭੈਣ ਜਾ ਗਿਆ, ਮਨ ਕਮ ਸਹਿਜ ਪ੍ਰਕਾਸ਼ ਕਰ ਅਭੈ ਨਿਰੰਜਨ ਕਰੇ, ਰਾਹ ਸਤਿਗੁਰ ਨਿਵਾਰ ਹਮ ਆਮ ਬਣਾਇਆ, ਤੇ ਪ੍ਰਸਾਦ ਵਸ ਮੰਚ ਕਰੇ, ਕਬ ਕਲ ਠਾਕਰ ਹਰਦਾਸ ਨੇ ਗੁਰ ਰਾਮਦਾਸ ਕਰ ਪਰ ਕਰੇ, ਤਨ ਪਾਉਣ ਨਾਲ ਅਕਲ ਲਿੰਦਾ ਜੀ ਪਾਸ ਕੇ ਪੈ ਸਹਿਜ ਕਰੇ, ਸਤਿਗੁਰ ਪ੍ਰਸਾਦ ਤਨ ਪਰ ਪਾਇਆ, ਪੰਚ ਪਾਏ ਭੰਡਾਰ ਕਰੇ, ਵੀਰ ਕਹਿ ਜਨ ਮਾਤ ਮਨ ਕੋ ਪਾਲਾ ਜਿਤਲਾ ਜਾ ਸੰਤੋਖ ਕਰੇ, ਕਬ ਕਲ ਠਾਕਰ ਹਰਦਾਸ ਨੇ ਗੁਰ ਰਾਮਦਾਸ ਕਰ ਅਕਲ ਕਰੇ, ਅਪਰ ਕੇ ਪਾਇਓ ਪਾਰ ਅੰਤਰ ਧਾਰਿਓ, ਦੁੱਖ ਪੰਜਾਤਮ ਪ੍ਰਬੋਧ ਮਨ ਕਾ ਬੀਜ ਧਾਰਿਓ, ਸਦਾ ਕਾਇ ਹਰ ਕਾਇ ਕੇ ਦਾ ਕਾ ਪੀ ਜਾਣੇ, ਸਤਿਗੁਰ ਕੈ ਪ੍ਰਸਾਦ ਹੈ ਸੇ ਹੀ ਰੰਗ ਮਾਣੇ, ਨਾਨਕ ਪ੍ਰਸਾਦ ਅੰਗਲ ਮਤ ਗੁਰ ਅਮਰ ਅਮਰ ਵੰਕਾਇਓ, ਗੁਰ ਰਾਮਦਾਸ ਕਰੋ ਕਿਰੈ ਤੈ ਅਕਾਲ ਅਮਰ ਪਦ ਪਾਇਓ, ਸੰਤੋਖ ਸਰੋਵਰ ਮਥੇ ਅਮੇ ਰਸ ਰਸਨ ਪ੍ਰਕਾਸ਼ ਹੈ, ਨਲ ਸੁਖਾਨ ਉਪਜੈ ਦੁਰ ਦੁਰਾਨ ਪ੍ਰਨਾਸ਼ ਹੈ, ਸੁਖ ਸਾਗਰ ਪਾਇਓ ਨੂੰ ਧਾਰ ਮਾਗਣਾ ਹੁੰਦਾ ਹੈ, ਸਾਜਨ ਸਤ ਸੰਤੋਖ ਹੀ ਸੁਨਾਮ ਹੁੰਦਾ ਹੈ, ਸਰਵਰ ਪ੍ਰਮਾਣ ਵਿਦਨੇ ਜਗ ਜਸੂਰ ਲਗਾਇਓ, ਗੁਰ ਰਾਮਦਾਸ ਕਰੋ ਕਿਰੈ ਤੈ ਅਭ ਹੈ ਅਮਰ ਪਦ ਪਾਇਓ, ਜਗ ਜਿਤੋ ਸਤਿਗੁਰ ਪ੍ਰਮਾਣ ਮਨ ਏਕ ਧਿਆਇਓ, ਧੰਨ ਧੰਨ ਸਤਿਗੁਰ ਅਮਰਦਾਸ ਜੈ ਨਾਮ ਲੜਾਇਓ, ਨਾਨੇ ਨਾਮ ਲੜਾਈ ਸੁਖਾਖ ਜਾਤੀ, ਸਹਿਜ ਸਰੋਵਰ ਜਿਵੇਂ ਪੁਰਖੇ ਜੋ ਮਨਾਸੀ, ਆਦਿ ਭਗਤ ਲੱਗ ਪਏ ਸੁਭ ਨਾਮ ਲੜਾਇਓ, ਗੁਰ ਰਾਮਦਾਸ ਕਰੋ ਕਿਰੈ ਤੈ ਹਾਰ ਪੇਮ ਪ੍ਰਦਾਨ ਪਾਇਓ, ਪ੍ਰੇਮ ਪ੍ਰਭਾਵੀ ਕੁਲੀ ਨਾ ਹੁੰਦੇ ਸਰਬ ਸਾਲ ਰਥਾ, ਅਮੇ ਸਾਰਾ ਰਸ ਟੁੱਟੇ ਮਤ ਮਾਤਾ ਸੰਤੋਖ ਦਾ ਸਰ ਸਹਿ ਸੁਣਾਇਓ, ਜਨ ਸਮਯੋ ਜਗ ਗੁਰ ਬਚਨ ਕਰਾਇਓ, ਅਮ੍ਰਿਤ ਗੋਚਰ ਅਪਰ ਪਾਰ ਮਾਨ ਗੁਰ ਸ਼ਬਦ ਸਿਖਾਇਓ, ਗੁਰ ਰਾਮਦਾਸ ਕਰ ਸਹਿ ਤੈਂ ਜਗ ਧਾਰਨ ਪਾਇਓ, ਜਗ ਧਾਰਨ ਨਾਮ ਨਾਮ ਭਗ ਸੰਭਵ ਧਾਰਨ, ਅਮ੍ਰਿਤ ਮੂੰਹ ਹਰ ਨਾਮ ਲਿਖੀ ਲਿਖੇ ਨਿਵਾਰਨ, ਸਹਿ ਪ੍ਰੋਗਰ ਪ੍ਰਯੋਗ ਗਿਆਨ ਅਮ੍ਰਿਤ ਫਲ ਲਾਗੇ, ਗੁਰ ਪ੍ਰਸਾਦ ਪਾਈਆਂ ਧੰਨ ਤੇ ਜਨ ਮਿਟਕਾ ਗਏ, ਇਹ ਮੌਕੇ ਭਾਈ ਸਤਿਗੁਰ ਸਭ ਮਨ ਪਾਸਾ ਪਾਇਓ, ਗੁਰੂ ਰਾਮਦਾਸ ਕਰ ਗ੍ਰਹਿ ਤੈ ਸਭ ਇਨਸਾਨ ਲਗਾਇਓ, ਸੇ ਸਦਾ ਸਹਿ ਸਮਾਨ ਸੰਤੋਖ ਪ੍ਰਾਇ ਜੋ ਸ੍ਰੀ ਅਵਾਸ ਹੀ ਸੁਨਾ ਤੋ ਹੈ, ਗੁਰ ਸਭ ਸਮਾਤਿਓ ਨਾਮ ਦੇ ਸੁਨਾ ਤੋ ਹੈ, ਅਜੋਨੀ ਭਲ ਅਮਲ ਸਤਿਗੁਰ ਸੰਗ ਨਿਵਾਸ, ਗੁਰ ਰਾਮਦਾਸ ਕਰ ਕਹਿ ਤੋ ਸਹਿ ਸੋ ਬਰਬਾਦ, ਗੁਰ ਜਨ ਕੋ ਸੋ ਪ੍ਰਸੰਨ ਨਾਮ ਹਰੇ ਦਾ ਨਿਵਾਸ ਹੈ, ਜਿਨ ਕੋ ਗੁਰ ਸੋ ਪ੍ਰਸੰਨ ਗੁਰ ਸੁਧਾਨ ਕਰਨਾਸ ਹੈ, ਗੁਰ ਜਨ ਕੋ ਸੋ ਪ੍ਰਸੰਨ ਮਾਨ ਮਾਨ ਨਿਵਾਰਿਆ, ਜਿਨ ਕੋ ਗੁਰ ਸੋ ਪ੍ਰਸੰਨ ਸ਼ਬਦ ਲੰਗ ਕਰ ਸੰਸਾਰ ਹੈ, ਪਰ ਸੋ ਪ੍ਰਮਾਣ ਗੁਰ ਪਾਇਓ, ਤਿੰਨ ਸਕੇ ਤੋ ਜਨ ਜਗ, ਸ੍ਰੀ ਗੁਰੂ ਸਾਰਨ ਕੱਜ ਕਲ ਕੰਮ, ਭੋਗ ਮੁਖ ਸਭ ਗੁਰੂ ਲੱਗ, ਸਤਿਗੁਰ ਹੈ ਮਾਤਾ ਸਮਾਨ ਕੋਨੇ ਦਾ ਨਾਮ ਹੈ, ਜਿਸ ਪਰ ਕਰਾਣੇ ਗੁਰ ਨਾਨਕ ਅੰਗਦ ਅਮਰ ਪਰ ਖਲ ਖਾਣੇ ਸਮਾਏ, ਇਹ ਰਾਜ ਗੁਰੂ ਰਾਮਦਾਸ ਨੂੰ ਰਾਣੇ, ਜਨ ਕੇ ਜਨ ਜਾਣਿਆ ਉਮਰ ਆਪਿਆ, ਸਤਿਗੁਰ ਨਾਮ ਏਕ ਲੇਵ ਮਨ ਜਪੇ ਡੇਢ ਤਿੰਨ ਜਨ ਪਾਪ ਉਹ ਕੱਟ ਹੋਇਆ ਜੀਓ, ਧਾਰਨ ਕਰਨ ਫਿਰ ਮਾਤਾ ਜਾ ਕੇ ਲੇਖ ਧਾਰੇ ਕਰੇ ਵਿਚਾਰੇ ਕੰਮ ਗੁਰ ਹੋਇਆ ਜੀਓ, ਜੀਵਨ ਸਮਝਦਾਤਾ ਅਗਮ ਗਿਆਨ ਪ੍ਰਕਾਸ਼ਾ ਐਨ ਧਿਆਨ ਦਾਵੇ, ਪਲਕਣਾ ਸੋਵੈ ਜੀਓ, ਜਾ ਕੇ ਲੇਖ ਦਿਲ ਜਾਵੇ ਨਾਮ ਤੋਂ ਨਿਧਾਨ ਪਾਵੇ, ਗੁਰਮੁਖ ਗਿਆਨ ਗੁਰਮਤ ਮਹਿਲ ਧੋਵੈ ਜੀਓ, ਸਤਿਗੁਰ ਨਾਮ ਏਕ ਲੇਵ ਮਨ ਜਪੇ ਡੇਢ ਤਿੰਨ ਜਨ ਪਾਪ ਉਹ ਕੱਟ ਹੋਇਆ ਜੀਓ, ਕਰਮ ਕਰਮ ਕਰੇ ਸਤਿਗੁਰ ਪਾਈ ਹੈ, ਜਾਤੀ ਸੇਵਾ ਸਿਰ ਸਾਲ ਨੂੰ ਜਨ ਤੁਰ ਨਾਲ ਜਾਤੀ ਸਭ ਹਾਰ ਏਕ ਲੇਵ ਲਾਈ ਹੈ, ਪੁਣ ਜਾਣੇ ਪੁੱਤਰਾ ਬਾਲਰ ਕੋ ਨੰਕਾਰ ਕਤ ਕਤਨ ਹਰ ਜੀ ਲਿਆਈ ਹੈ, ਧਰਮ ਦੇ ਲਈ ਸੰਸਾਰ ਸੁਖੋ ਜੀ ਇਸ ਨਾਲ ਜਮ ਕੋ ਨਾ ਗੱਲ ਕਾਲ ਗੁਰ ਲਿਆਈ ਹੈ, ਮਨ ਪ੍ਰਾਣੀ ਮੁੱਲ ਵਿਚਾਰ ਐਨ ਜਪ ਕਰਮ ਕਰਮ ਕਰੇ ਸਤਿਗੁਰ ਪਾਈ ਹੈ,
हम बाल बाल जाऊँ सर्व साचे नाम पर कमल उठना ले कमल सेवा से हूँ एक मुख रखना रखो जो बोलकर मन मन बात कर्म जान अंत दूजाना मान ना सो पार पार दिन वरिन तार नाल खाव पास पास कत कंचना हो चंद्रा सुबह जा सुनर कांतार जाके देख द्वारे काम को हिन वाले की हम बाल बाल जाऊँ सर्व साचे नाम पर राजू का भी एक राम दास पर है नान चंद्र के उन्हें कारण मनोक जन के ऊपर दास और अन्य जीवन दान का तथा ज्ञान पंच उद्भव में अपना दास गौर अमर श्री गौर अमर गुरु श्री सात का जो राष्ट्रीय पाता अगर लेख का जम जान का मन दास का मन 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 का मन का प्रसन्न राजू का भी एक राम दास राजू जिसे कार्य कर कर हम हर पावन के लिए हर अवर अनल अनाज की ओर सात रे नेत्र सूर जन सहर करु हाल बोलियो स्वर्णा सात समुद्र के कार्य के तुम जास कोई एक नाम हर नाम सात पाए बराबर प्रगाढ़ कष्टों कांचन का ओर सात गुरु सात में सुने होंगे कि हम लोग नाम सात गुरु मुख में हो लोहे होने लाल नल सदगुर जाता है कहाँ मान कर ज्ञान को कहो इशारे कारण श्री हम सदगुर की ओर लोक में दर्शन के गए सदगुर जान दिन पास कर से पास के सुना कर ज्ञान गुरु है बल तने का कार में जिज्ञान ज्ञान गुरु है बल लक्षण है कैसे ज्ञान गुरु है बल ज्ञान है नर पर ज्ञान गुरु है बल सब खाती तो सच कह कर जो गुरु गुरु है न सबे दास का दिन कहे जो गुरु ना अभी ना कहे तो जान बंधु चले गोलन को नारायण गुरु स्थान जन आ रहा है गोलन को तत्व गुरु बंधु अपना पा रहा है गुरु का साथ में चार गुरु का है बंदे गुरु का काम कौन अगर करते हैं साथ तेरे गुरु नारायण नारायण गुरु गुरु करो गुरु साथ काम लाल का है जन गुरु ना देख तो ना देख के का संसार में गुरु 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 कार मन मेरे कारण काम सम्राट का काल जो सुन तो समाज का मुझे तेरे फन दुखन नाश और खुदाई सुरो जो तारते हैं बसते हैं मेरे पूरे पटे हर समय मौके तक जाएं पेरे जो हार बोले लेकिन कहाँ गुरु गुरु कर मन मेरे गुरु मकने गुरु को पायो की जो प्यास लुस प्राण की नाश करते हैं कोई नहीं लगायो पूर्ण को मन और बसुरा प्रार्थना से वे नहीं लगायो गोविंद बाल गोविंद कोई समझन की प्रकाश बनायो गए जो गुरु बातन को तो गुरु मकने गुरु को पायो सुनात गुरु से हाथ का योग मुक्ति नहीं कर पा रहा मान गुरु का देव प्राण आगाम हरे ने पाते ये सुमान के आंख को नाम से नहीं सुख पान रहे हो रामदास वास जल कर गुरु जी पास के पास करे हो रामदास गुरु हर साथ की हो सुनात गुरु से हाथ करे हम राखो दास पाठ की लाज ऐसी राखी लाज पाठ कर लाज ये हर राज पाए कर आज चंद्रो की लाज रखी हर काबी तीन प्लस तीन वो काल सुनामा अपना ते रखा जन का पाठ पूरे ते काशी सब वर्ष सन काल जन ते राखो दास पाठ की लाज गुरु गौर गुरु जय गुरु जगनाथ सब हर हर जते नाम नाम बदल बोले करो मासू राशि और नाम करो तो द्वार हर मानिया जो तन सास के तेज पर मासू गुरु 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 जा प्राणी गुरु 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 जा सत्कार आगम द्वार जान प्राण हर मान करो त्यां ऐन स्मरो कुछ बोले जा मन गुरु जा के हर अधाम मज करो धान वश्य करो धाम सत्कार सार चला नगरा नकार को जगते हैं जो शादरा सत्कार निकट पाला मौज मान काम चलो नाम श्री गुरु साहिब सब ऊपर कई कृपा साजे ने तू पारा श्री प्रताप पाल कुलियन हस्त में माथे पर करियन लाख गुरी लख्या न जाए साज सब सरल सुनाई गुरु के बचन सत जी कारो मान श्याम ले न सारो पर झाल के गुरु गुरु में कराया न कोई गुरु प्रसाद का पाई अपने मन मुक्त न होए गुरु नानक ने फसे बनवाई कर रहना था जो जब ताई रहने पर धर्म का किया अमरदास पल ले को जी याद जन श्री रामदास सूली कर थम्यो हर का नाम अपने न पियो
अपने हर नाम अपने चौन जो को सेवा का फल नहीं है बदले जो चार चार सुखाए परमान कर्म तो यह प्रकार के बाद हम स्वामी आदि को कृपा है सर्वर को सेवा ना कर जाति श्री राम दास पार मन जय अमृत वचन वाणी सब जन करते कल लक्षित जाओ आनंद नित मंगल को दर्शन सब संसार संसार सब गंगा को दर्शन पर संपन्न मित्र गते गीत जम लो कथ जय प्राणी हाल जा शेर को ज्ञान दे भगवान शंकर सुंदर दशरथ कारण पाशय जाति शरण सर्वर को सेवा ना कर जाति श्री राम दास पार मन संसार अनुसार प्रवाह नाम आया गर्तन मन पगाए आई है प्रतीक प्रतीक है आए जन गण के तन को पाल के सुखई काज माया हो लो बरलास नाम लो की व्यथा गई हम लोग क्या कर्म कर सब सुन क्या दे देश कान कानन साल में पर सेवना कर जाके सिद्धांत दातार कर्ण प्रदास सरा लड़का कर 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 प्रयास कर जस जन के बने सुने गावे प्रभातन करें स्नान स्नान करें प्रभास पर मन पूजा में शायद करें कांचन धन होए पास पास को जो शुरू की प्रार्थ करें सदा सभी नागर
ਸੰਤ ਮਹਾਰਾਜ ਅਰੀ ਕੰਤੂ ਅੰਤਰ ਜਮ ਤਰਾਸ ਮਿਟਿਓ ਦੁੱਖ ਅਗਰ ਕਲਯੁਗ ਦੂਰ ਦੁਰਤ ਦੂਰ ਕਰਵੇ ਕੋ ਦਰਸ਼ਨ ਗੁਰੂ ਸਗਲ ਸੁਖ ਸਾਗਰ ਜਾਗੋ ਮਨ ਧਿਆਨ ਤਰੇ ਫਿਰਤ ਜਗ ਸਗਲ ਮਿਲੋ ਕੰਮ ਹੋ ਕੋ ਪਾਵੇ ਆਤਮ ਪ੍ਰਕਾਸ਼ ਹੋ ਗਏ ਬਾਣੀ ਸਾਹਿਬ ਗ੍ਰੰਥ ਜਸ ਕਰੇ ਜਾਗੋ ਮਨ ਜਾਂ ਕਹਿ ਨਾਥ ਜਾਤ ਉਦਾਸ ਕੋ ਜਾਗੋ ਜੋਗੀ ਜਤੀ ਸਹਿ ਸਾਧ ਅਨੇਕ ਤਾਪ ਜਗਾ ਜੋ ਵੇਖ ਕੇ ਫਿਰਤ ਅਰਦਾਸ ਕੋ ਸੋਚਣ ਸੰਤ ਸੁਖ ਪਾਏ ਕਿਰਪਾ ਤਾਈ ਜੀ ਨਾਮ ਕੀ ਬਿਡਾਈ ਤਾਈ ਮੋ ਰਾਮਦਾਸ ਕੋ ਨਾਮ ਲਗਾਨ ਧਿਆਨ ਅੰਤਰਗਤ ਤੇਜ ਪੰਜੇ ਲੋਕ ਪ੍ਰਗਾਸੇ ਦੇਖ ਦਸ ਭਟਕ ਭਰਮ ਭਜਨ ਲੋਕ ਪਰ ਹਰ ਸਭ ਸਹਿਜ ਨਿਗਾਸੇ ਸੇਵ ਸਿੱਖ ਸਰਾਪ ਲੋਭਤ ਆਲ ਸਮੁੰਦਰ ਕੁਸਮ ਸਵਾਸੇ ਵਿਦਿਆਮਾਨ ਗੁਰ ਆਪ ਤਮੇ ਉੱਤੇ ਸਾਚੋ ਤੱਕ ਗੁਰੂ ਨਾਮਦਾਸ ਹੈ ਤਾਰੇ ਸੰਸਾਰ ਮਾਇਆ ਮਨੋਹਿਤ ਅਮਰ ਨਾਮ ਦੀ ਉਹ ਸਮਰਾਥ ਫੁਰਕੀ ਤਵੰਸਾ ਸੁਖ ਸੰਪਦ ਰੇ ਦਾਸ ਦਾ ਸ਼ੋਭੇ ਸਾਥ ਨਾਨ ਬੜਵਤ ਮੰਤ ਮਾਨ ਬਰ ਸੇਵ ਕਦਾਸ ਕਹਿ ਹੋਏ ਤੱਤ ਪ੍ਰਾਹੇ ਕਹਾ ਪ੍ਰਵਾਹ ਕਾਮ ਵੀ ਜਾ ਕੇ ਵਿਸ਼ੇਸ਼ਤਾ ਹੋ ਗਏ ਹੱਥ ਤੇਰੇ ਪਾਵਨ ਭਰਪੂਰ ਹੈ ਹੋ ਸੋਈ ਆਪਣ ਸਾਸਕੀ ਉਹਨਾਂ ਜਾਣ ਕੋਈ ਆਪਣਾ ਆਪ ਹੀ ਪਾਇਓ ਸੋਨਾ ਸ਼ਾਂਤ ਨਹੀਂ ਪਾਇਓ ਪਾਇਓ ਨਹੀਂ ਅੰਤ ਸਹਿ ਸੋਨਾ ਕੁਜੰਤ ਫਿਰੇ ਅਵਿਨਾਸੀ ਅਚੋਨੀ ਅਚੀ ਅਚੰਤ ਅਜੋਨੀ ਸਭੋ ਪ੍ਰਭੋ ਤਮਾ ਪਾਰ ਪਰੇ ਕਰਮ ਕਾਰ ਸਦਾ ਸਦਾ ਸੋਈ ਸਭ ਜੀ ਮਨ ਧਿਆਵੇ ਸ੍ਰੀ ਗੁਰੂ ਰਾਮਦਾਸ ਜੀ ਆਜਾ ਜਨਮ ਤੇ ਹਰ ਪਰਮ ਪਰ ਪਾਇਓ ਸਤਗੁਰ ਨਾਨਕ ਭਗਤ ਕਰੀ ਇੱਕ ਮਨ ਤਨ ਮਨ ਧਨ ਗੋਬਿੰਦ ਦੀ ਉਹ ਅੰਗਦ ਗ੍ਰੰਥ ਮੂਰਤ ਦੇ ਜਾਰੀ ਕਪਲਾਨ ਰਸਨ ਸੁਖੀਓ ਗੁਰ ਅਮਰਦਾਸ ਕਰਤਾਰ ਕੀ ਉਹ ਮਸਮਾਨ ਮਹ ਕਰਤੇ ਆਇਓ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਜਗ ਮੈਂ ਤੈ ਹਰ ਪਰ ਕਰ ਪਾਇਓ ਨਾ ਤੂੰ ਪ੍ਰਹਲਾਦ ਨਾਮਾ ਪਾਮ ਪਮ ਹਰ ਕੇ ਜੋ ਗ੍ਰੰਥ ਅਮਰੀਕ ਜਾ ਦੇਵ ਤਰੋਚਨ ਨਾਮਾ ਕਬੀਰ ਪੜ੍ਹਨ ਤਿੰਨ ਪਰ ਅਵਤਾਰ ਪੈ ਕਰ ਕੇ ਅੰਤਰ ਜਾ ਜਾ ਕਰ ਪਾ ਸ਼ਾਇਓ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਜਗ ਮੈਂ ਤੈ ਹਰ ਪਰ ਕਰ ਪਾਇਓ ਮਨਸਾ ਕਰ ਸਨਾ ਤੁਝੇ ਨਾਲ ਕਾਮ ਹੋਵੇ ਮਿਟੋ ਜੋ ਤੈਨ ਵਾਚਾ ਕਰ ਸਨਾ ਤੁਝੇ ਤੈਨ ਜੋ ਹੋਵੇ ਤੈਨ ਮਿਟੋ ਜੋ ਕਿਰਨ ਕਰਮ ਕਾਰ ਤੋਂ ਦਸ ਪਾਸ ਪਾਸ ਸਰ ਨਾਲ ਪੜਦਾ ਸਕਾਰੋ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਜਗ ਮੈਂ ਤੈ ਹਰ ਪਰ ਕਰ ਪਾਇਓ ਜੇ ਸਤਿਗੁਰ ਸਿਧਾਂਤ ਨਾਨਕ ਕੀ ਤਮਰ ਮਿਟੇ ਖੇ ਜੇ ਸਤਿਗੁਰ ਸਿਧਾਂਤ ਦੇ ਹਰ ਨਾਮ ਜਪਦੇ ਜੇ ਸਤਿਗੁਰ ਸਿਧਾਂਤ ਜੀ ਕੀ ਤਪ ਮਿਟਾਵੇ ਜੇ ਸਤਿਗੁਰ ਸਿਧਾਂਤ ਦੇ ਸਿੱਧ ਨਾਮ ਦੇ ਪਾਵੇ ਸੋਈ ਰਾਮਦਾਸ ਗੁਰ ਪਾਲ ਭਾਣਾ ਜਦ ਸੰਗਤਾਂ ਤਨ ਕਰੋ ਜੇ ਸਤਿਗੁਰ ਲਾਗ ਕਰ ਪਾਈਆ ਸੋ ਸਤਿਗੁਰ ਸਿਮਰੋ ਨਰੋ ਜਦ ਸ਼ਾਲਿਕ ਪਾਏ ਪਰ ਪਰ ਪਾਇਓ ਸੇਵਾ ਕਰਨਾ ਛੋੜਿਓ ਪਾਸ ਨਾਮ ਤੇ ਗੌਰ ਗਿਆਨ ਪ੍ਰਗਟ ਜਾਇਓ ਦੁੱਖ ਦਰਿੰਦਰਾਂ ਦੇ ਹਰ ਕੋ ਨਾਸ ਕਾ ਕੀਤ ਜੋ ਸੰਤ ਚਾਨਣ ਲਾਗੇ ਤਨ ਕਾਮ ਕੋ ਜਮ ਉਹਨੀ ਤਰਾਸ ਅੰਗਦ ਅੰਗ ਸੰਗ ਨਾਨਕ ਵਰਤੇ ਉਪਰ ਅਮਰਦਾਸ ਕਹਿ ਕੋ ਰਾਮਦਾਸ ਜਨ ਸਤਿਗੁਰ ਸੇ ਪਦਾਰਥ ਪਾਇਓ ਨੇ ਸਵਾਸ ਹਰ ਚਰਨ ਨਿਵਾਸ ਤਾਂ ਦੀ ਸੰਗ ਸਿਮਰ ਪਾਏ ਪਉ ਮਾਨੇ ਤੂੰ ਮਰੇ ਅਗਰ ਪ੍ਰਗਟ ਸੁਭਾਸ ਤੂੰ ਪ੍ਰਹਲਾਦ ਕਵੀ ਪ੍ਰਲੋਚਨ ਨਾਮ ਲੈ ਤੂੰ ਦਿਓ ਜੋ ਪ੍ਰਗਾਸ ਜੋ ਪਿਖ ਤੱਤ ਹੋਏ ਰਹੱਸ ਮੰਸ਼ ਹੋਈ ਸੰਤ ਸੰਹਾਰ ਗੁਰੂ ਰਾਮਦਾਸ ਨਾਨਕ ਨਾਮ ਨਿਰੰਜਨ ਜਾਣਿਓ ਕਿੰਨੀ ਭਗਤ ਪ੍ਰੇਮ ਨੇ ਬੁਲਾਈ ਤਾਂ ਤੇ ਅੰਗ ਰੰਗ ਸੰਗ ਪਾਇਓ ਸ਼ਾਇਰ ਤਨ ਸ਼ਬਦ ਸੁਰਤ ਕਿੰਨੀ ਵਰਖਾਈ ਗੁਰ ਅਮਰਦਾਸ ਕੀ ਕਥ ਕਥਾ ਹੈ ਇੱਕ ਜੀ ਕੱਛ ਕਹੀ ਨਾ ਜਾਈ ਸੋਡੀ ਸ੍ਰੇਸ਼ਟ ਸਗਲ ਤਾਂ ਕੁਆਰ ਗੁਰੂ ਰਾਮਦਾਸ ਕੋ ਮੇਰੀ ਵਡਾਈ ਤਾਂ ਮਨ ਗੁਣ ਭਰੇ ਇਹ ਗੁਣ ਨਾ ਹੀ ਅਮਰ ਸ਼ਾਗ ਵਿਖੇ ਵਿਖਾਈ ਮਾਇਆ ਉਹ ਭਗਤ ਪੈ ਭੁੱਲੇ ਸੋ ਤਾਰਾਈ ਉੱਤਮ ਪੰਥ ਨੇ ਗੁਰ ਸੰਗਤ ਤੇ ਮਨ ਅਰਦਾਸ ਮਿਟਾਈ ਇੱਕ ਅਰਦਾਸ ਭਾਗ ਕੀਤੀ ਗੁਰੂ ਰਾਮਦਾਸ ਰਾਖੋ ਸ਼ਰਨਾਈ ਮੋਹਮਦ ਰਸਕੀਓ ਕਾਮਨੇ ਕੇ ਇਸ ਪਛਾੜਿਓ ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸੰਝਾੜਿਓ ਜਨਮ ਕਾਲ ਕਰ ਜੋੜ ਹੁਕਮ ਜੋ ਹੋਏ ਸੁਮੰਨੈ ਭਵ ਸਾਗਰ ਬੰਧਿਓ ਸਿਖ ਤਾਰੇ ਸੋ ਪ੍ਰਸੰਨੈ ਸਿਰ ਅਤਪਤ ਸਚੋ ਤਖਤ ਜੋ ਭੋਗ ਸੀ ਉਤਪਾਲ ਗੁਰੂ ਰਾਮਦਾਸ ਸਚ ਸਲ ਭਾਣ ਤੂੰ ਟਲ ਰਾਜ ਭਗ ਦਲ ਤੂੰ ਸਤਿਗੁਰ ਚੌਂ ਜੁਗੀ ਆਪੇ ਪਰਮੇਸ਼ਰ ਸਵਤਾ ਸਾਧਕ ਸਿੱਧ ਸਿੱਖ ਸੰਤ ਰਹਿ ਤੁਰ ਆ ਜਗਾਦ ਨਾਥ ਕਲਾ ਧਾਰੀ ਤੈ ਲੋਏ ਅਗਮ ਨਿਗਮ ਉਦਮ ਜਰਾ ਜਮੈ ਅਰਵੇ ਗੁਰ ਅਮਰਦਾਸ ਤੇ ਤਪਿਓ ਪ੍ਰਗਾਮੀ ਤਾਰਨ ਤਰਨ ਅਗ ਅੰਤ ਬਦੇ ਨਾ ਸਲ ਕਰ ਗੁਰੂ ਰਾਮਦਾਸ ਤੇਰੀ ਸ਼ਰਨ ਸੋਈਏ ਮਹਲੇ ਪੰਜਵੇਂ ਕੇ ਇੱਕ ਓਂਕਾਰ ਸਤਿਗੁਰ ਪ੍ਰਸਾਦ ਸਿਮਰਨ ਸੋਈ ਪੁਰਖਾ ਚਲ ਅਵਨਾਸ਼ੀ ਜੇ ਸਿਮਰ ਗੁਰਮਤ ਮਾਲ ਨਾਸੀ ਸਤਿਗੁਰ ਚਰਨ ਕਮਲ ਰਿਦ ਧਾਰਨ ਗੁਰ ਅਰਜਨ ਗੁਰ ਸਹਿਜ ਵਿਚਾਰਨ ਗੁਰ ਰਾਮਦਾਸ ਕਾ ਕੀਓ ਪ੍ਰਗਾਸਾ ਸਕਲ ਰੋਥ ਪੂਰੀ ਆਸਾ ਤੈ ਜਨਮਤ ਗੁਰਮਤ ਬ੍ਰਹਮ ਕਲ ਜੋੜ ਕਰ ਸਜਾ ਸੁਖਾਣਿਓ ਭਗਤ ਜੋ ਕੋ ਜੈਤ ਪਾਰ ਹਰ ਜਨ ਕੋ ਪਾਇਓ ਸ਼ਬਦ ਗੁਰੂ ਪ੍ਰਕਾਸ਼ਿਓ ਹਰ ਸੰਸਾਇਓ ਗੁਰ ਨਾਨਕ ਅੰਗਦ ਅਮਰ ਲਾਗ ਉੱਤਮ ਪਦ ਪਾਇਓ ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ ਵਡਭਾਗੀ ਮਨ ਮਾਨਿਓ ਰਿਤ ਸ਼ਬਦ ਵਸਾਇਓ ਮਨ ਮਾਨਕ ਸੰਤੋਖਿਓ ਗੁਰ ਨਾਮ ਦ੍ਰਿੜਾਇਓ ਅਗਮ ਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ ਗੁਰ ਅਰਜਨ ਘਰ ਗੁਰ ਰਾਮਦਾਸ ਅਨਪੋ ਠਹਿਰਾਇਓ ਜਨ ਕਰਾਜ ਵਰਤਾਇਆ ਸੰਜੁਗ ਆਜੀਨਾ ਗੁਰ ਸ਼ਬਦ ਮਨ ਮਾਨਿਆ ਤੀਜ ਪਤੀਨਾ ਗੁਰ ਨਾਨਕ ਸਚ ਨੀਵ ਸਾਜ ਸਭ ਗੁਰ ਸੰਗ ਦੀਨਾ ਗੁਰ ਅਰਜਨ ਘਰ ਗੁਰ ਰਾਮਦਾਸ ਅਪਰੰਪਰ ਮੀਨਾ ਖੇਲ ਗੁਰੂ ਕੇ ਵਹਾ ਰਾਏ ਸੰਤੋਖ ਸਮਾਚਰ ਨਿਮਨ ਬਸ ਸਤਿਗੁਰ ਸਮਾਣੋ ਅਜੋਨੀ ਸਮੇਂ ਉਸ ਜਸ ਕਲ ਕਵੀਅਨ ਬਖਾਣਿਓ
ਔਰ ਨਾਨਕ ਅੰਗਦ ਅਵਰ ਭਰਿਓ ਔਰ ਅੰਗਦ ਅਮਰ ਨਿਦਾਨ ਗੁਰ ਰਾਮਦਾਸ ਅਰਜਨ ਭਰਿਓ ਪਾਸ ਪਾਸ ਪਰਮਾਨ ਸਾ ਜੀਵਨ ਅਰਜਨ ਅਮੋਲ ਆ ਜੋ ਨਿਸੰਭੋ ਪੈ ਪੰਜਨ ਪਰ ਦੁੱਖ ਨਿਵਾਰ ਅਪਾਰ ਅਨੰਭੋ ਅਗੈ ਗਹਿਨ ਭਰਮ ਪ੍ਰਾਂਤ ਦੈਨ ਸ਼ੀਤਲ ਸੁਖ ਨਾਤੋ ਅਸੰਭੋ ਉਦ ਵਿਓ ਔਰ ਪੂਰਨ ਵਧਾਤੋ ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਓ ਧੰਨ ਧੰਨ ਗੁਰੂ ਰਾਮਦਾਸ ਗੁਰਜਨ ਪਾਸ ਪਾਸ ਮਨਾਇਓ ਜੈ ਜੈ ਕਾਲ ਜਾਸ ਜਗ ਅੰਦਰ ਮੰਦਰ ਭਾਗ ਜੋਗ ਸ਼ਿਵਰੇ ਤਾ ਗੁਰ ਪੂਰਾ ਪਾਇਓ ਗੁਰ ਭਾਗੀ ਲਿਵ ਲਾਗੀ ਵੇਦਨ ਪਰ ਸਹਿਤਾ ਪੈ ਪੰਜਨ ਪਰ ਪੀਰ ਨਿਵਾਰ ਕਲ ਸਹਾਰ ਤੁਹੇ ਜਸ ਮਗਤਾ ਕੌਰ ਸੋਨੀ ਗੁਰੂ ਰਾਮਦਾਸ ਤਣ ਧਰਮ ਤੁਜਾ ਅਰਜਨ ਹਰ ਭਗਤਾ ਧਰਮ ਤੀਰ ਗੁਰਮਤ ਗਮੀਰ ਪਰ ਦੁੱਖ ਵਿਸਾਰਣ ਸਦਾ ਸ਼ਬਦ ਸਾਰ ਹਰ ਸਮਤਾ ਹਮੇਵ ਨਿਵਾਰਣ ਮਹਾਂਦਾਨ ਸਤਿਗੁਰ ਗਿਆਨ ਮਨ ਚਾਓ ਰਾਮ ਪੈ ਸਿਧਵੰਤ ਹਰ ਨਾਮ ਮੰਤਰ ਨਾਮ ਨਿਧਾਨ ਕੁਟਾ ਹੈ ਗੁਰ ਰਾਮਦਾਸ ਤਨ ਸਰ ਮੈਂ ਸਹਿ ਚੰਦੋਆ ਤਾਣਿਓ ਗੁਰ ਅਰਜਨ ਕਰ ਸਹਿ ਤੈ ਰਾਜ ਯੋਗ ਰਸ ਜਾਣਿਓ ਪੈਦਲ ਕੋ ਮਾਣਿਓ ਲੱਖ ਮੈਂ ਲੱਖ ਲਿਖਾਇਓ ਅਗਮ ਉੱਚਰ ਗਤ ਕਬੀਰ ਸਤਿਗੁਰ ਪਰਚਾਇਓ ਗੁਰ ਪਰਚੈ ਪ੍ਰਵਾਨ ਰਾਜ ਮੈਂ ਜੋ ਕਮਾਇਓ ਤਨ ਤਨ ਗੁਰ ਧਨ ਅਪਾਰ ਸਰ ਸੁਪਾਰ ਭਰਾਇਓ ਗੁਰ ਕਮ ਪ੍ਰਮਾਣ ਅਜਰ ਜਲਿਓ ਸਰ ਸੰਤੋਖ ਸਮਾਇਓ ਗੁਰ ਅਰਜਨ ਕਰ ਚਰੈ ਤੈ ਸਹਿਜ ਯੋਗ ਨਿਜ ਪਾਇਓ ਅਮਿਓ ਰਸਨਾ ਬਦਨ ਬਰਦਾਤ ਅਲੱਖ ਅਪਾਰ ਗੁਰ ਸੂਰ ਸ਼ਬਦ ਹਮੇ ਨਿਵਾਰਿਓ ਪੰਚਾਨਣ ਦਲਿਓ ਸੰ ਸਹਿਜ ਨਿਜ ਕਰ ਸਹਾਰਿਓ ਹਰ ਨਾਮ ਲਾਗ ਜਗ ਉਦਰਿਓ ਸਤਿਗੁਰ ਦੇ ਵਿਸਾਇਓ ਗੁਰ ਅਰਜਨ ਕਰ ਚਰੈ ਤੈ ਜਨ ਕੈ ਕਰ ਸੁਜ ਪਾਇਓ ਸੋਠੇ ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੈ ਨਹੀਂ ਨੇਜਾ ਨਾਮ ਨਿਸ਼ਾਨ ਸਤਿਗੁਰ ਸ਼ਬਦ ਸਵਾਰਿਓ ਭਵਜਲ ਸਾਹਿਬ ਸੇਤ ਨਾਮ ਹਰੀ ਕਾ ਮੋਹਿ ਥਾ ਤੋ ਸਤਿਗੁਰ ਸਹੇਤ ਨਾਮ ਲਾਗ ਜਗ ਉਦਰਿਓ ਜਗਤ ਵਧਾਰ ਨਾਮ ਸਤਿਗੁਰ ਤੁਥੈ ਪਾਇਓ ਅਪਨਾਏ ਅਮਰ ਸਰ ਕਾਮ ਵਰ ਅੰਤਰ ਪੂਰੀ ਬੜੀ ਜੋਤ ਰੂਪ ਹਰਾ ਗੁਰੂ ਨਾਨਕ ਹਾਇਓ ਤਾਂ ਤੇ ਅੰਗਦ ਪਇਓ ਤਤ ਸੰਤ ਤਤ ਮਿਲਾਇਓ ਅੰਗਦ ਕਿਰਪਾ ਤਾਰ ਅਮਰ ਸਤਿਗੁਰ ਥਿਰਕੀਓ ਅਮਰਦਾਸ ਅਮਰਤ ਸ਼ਤਨ ਗੁਰ ਰਾਮੇ ਦਿਓ ਗੁਰ ਰਾਮਦਾਸ ਦਰਸ਼ਨ ਪਰਸੈ ਕੈ ਮਥਾ ਅੰਮ੍ਰਿਤ ਮੈਣ ਮੂਰਤ ਪੰਚ ਪ੍ਰਮਾਣ ਪ੍ਰਭੂ ਰਾਜਨ ਭਿਕੋ ਨੈਣ ਸਤ ਰੂਪ ਸਤ ਨਾਮ ਸਤ ਸੰਤੋਖ ਤਾਇਓ ਆਦਿ ਪੁਰਖ ਰੱਖ ਲਿਖੋ ਅੱਛਰ ਮਾਸਟਰ ਤੁਰ ਪ੍ਰਗਟ ਜੋ ਜਗਮਗੈ ਤੇਜ ਨੂੰ ਮੰਡਲ ਛਾਇਓ ਪਾਸ ਪਸ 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 ਗੁਰੂ ਕਹਾਇਓ ਪਨ ਮਥਰਾ ਮੂਰਤ ਸਰਾਥੈ ਲਾਇਚ ਸਾਨੋ ਪ੍ਰਭੋ ਕਲਯੁਗ ਜਹਾਜ ਅਰਜਨ ਗੁਰੂ ਸਗਲ ਸ੍ਰੇਸ਼ਟ ਲੰਗ ਤਰੋ ਤੇ ਜਨ ਜਾਚੋ ਜਾਤਰ ਪਾਰ ਜਾਣੀਅਤ ਪਾਸਰ ਬਖਰੈਣ ਬਾਸ ਜਾਕੋ ਹਿਤ ਨਾਮ ਸਿਉ ਪਰਮਤੀਤ ਪਰਮੇਸ਼ਰ ਕੇ ਰੰਗ ਰੰਗੇ ਵਾਸਨਾ ਤੇ ਬਾਹਰ ਪੈ ਦੇਖੀਏ ਤੇ ਧਾਮ ਸਿਉ ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗੋ ਮੈਂ ਭਗਵਾਨ ਪਰਾਸ ਨਹੀਂ ਔਰ ਕਾਮ ਸਿਉ ਮਥਰਾ ਕੋ ਪ੍ਰਭ ਸਰ ਮੈਂ ਆਦਰ ਗੁਰ ਭਗਤ ਕਾ ਹੇਤ ਪਾਏ ਰਹੋ ਮੇਰੇ ਨਾਮ ਸਿਉ ਆਦਰਾ ਪਾਲ ਦੇਵ ਸਵੈ ਮਨ ਇੰਦਰ ਮਹਾਸ਼ਿਵ ਯੋਗ ਕਰੀ ਫੁਨ ਵੇਦ ਗ੍ਰੰਥ ਵਿਚਾਰ ਰਹੋ ਹਰ ਜਾਪ ਨਾ ਛਾਡਿਓ ਇੱਕ ਕਰੀ ਮਥਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸ੍ਰੇਸ਼ਟ ਨਿਹਾਲ ਕਰੀ ਰਾਮਦਾਸ ਗੁਰੂ ਜਗ ਤਾਰਨ ਕੋ ਗੁਰ ਜੋਤ ਅਰਜਨ ਮਾਹੀ ਧਰੀ ਜਗ ਆਓ ਨਾ ਜਾਏ ਮਹਾਂ ਤਮੈ ਅਵਤਾਰ ਉਜਾਗਰ ਆਨ ਕੀਓ ਤਿਨ ਕਹਿੰਦੋ ਕੋਟਕ ਦੂਰ ਗਏ ਮਥਰਾ ਜੇ ਅੰਮ੍ਰਿਤ ਨਾਮ ਪੀਓ ਇਹ ਪਦਤ ਤੇ ਮਾ ਚੁੱਕੇ ਰੇ ਮਨ ਵੇਦ ਵਿਵੇਦ ਨਾ ਜਾਣ ਪੀਓ ਪਰ ਤਸ਼ ਰਹਿ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ ਜਬ ਲਓ ਨਹੀਂ ਭਾਗ ਲਲਾਰ ਹੁੰਦਾ ਤਬ ਲਓ ਭਰਮ ਤੇ ਫਿਰ ਤੇ ਬਹੁਤ ਆਇਓ ਕਲ ਹੋਰ ਸਮੁੰਦਰ ਮੈਂ ਮੂੜ ਤੇ ਕਬ ਹੂੰ ਮਿਠਾ ਨਹੀਂ ਰੇ ਪਛਤਾਇਓ ਤਤ ਵਿਚਾਰ ਰਿਹਾ ਹੈ ਮਥਰਾ ਜਗਤਾਰ ਕੋ ਅਵਤਾਰ ਬਣਾਇਓ ਜਬ ਲਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਕਰ ਬਣਾ ਆਇਓ ਕਾਲ ਸਮੁੰਦਰ ਪੈ ਰੂਪ ਪ੍ਰਗਟ ਹਰ ਨਾਮ ਉਦਾਹਰਣ ਵਸੇ ਸਨ ਜਿਸ ਦੇ ਦੁੱਖ ਦਰਿੰਦਰ ਨਿਵਾਰਨ ਨਿਰਮਲ ਭੇਖ ਅਪਾਰ ਤਾਸ ਮੈਂ ਨਾ ਵਰਨਾ ਕੋਈ ਮਨ ਵਸ ਜਨ ਜਾਣਿਓ ਪੈ ਤੇ ਸੰਸਰ ਸੋਈ ਧਨ ਗਗਨ ਨਵ ਖੰਡ ਮੈਂ ਜੋ ਸਰੂਪੀ ਰਹੋ ਪਾਰ ਪਰ ਮਥਰਾ ਕਸ਼ਪੇ ਨਹੀਂ ਗੁਰ ਅਰਜਨ ਪ੍ਰਤੱਖ ਹਰ ਅਜੈ ਗੰਗ ਜਲ ਅਟਲ ਸਿੱਖ ਸੰਗਤ ਸਮਾਵੈ ਨਿਤ ਪ੍ਰਾਣ ਵਾਚੀਆਂ ਵੇਦ ਵਰਮਾ ਮੁਖ ਗਾਵੈ ਅਜੈ ਚਪਰ ਸਿੱਖ ਲੈ ਨਾਮ ਅੰਮ੍ਰਿਤ ਮੁਖ ਜੀਓ ਗੁਰ ਅਰਜਨ ਸਿਰ ਸ਼ਤਰ ਆਪ ਪਰਮੇਸ਼ਰ ਜੀਓ ਮੈਂ ਨਾਨਕ ਅੰਗਦ ਅਮਰ ਗੁਰ ਗੁਰ ਰਾਮਦਾਸ ਹਰ ਪੈ ਗਇਓ ਹਰ ਬਾਂਸ ਜਗ ਜਾ ਸੰਚਰਿਓ ਸੁਖਮਨ ਕਹਿ ਸ਼੍ਰੀ ਗੁਰ ਮੋਇਓ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਪਾਇਓ ਹਰ ਸਿੰਘਾਸਨ ਦਿਓ ਸ੍ਰੀ ਗੁਰਤਾਨ ਬਿਠਾਇਓ ਰਸ ਕਿਓ ਸੁਰ ਦਲੇਵ ਤੋਹੇ ਜਸ ਜਾ ਜੰਮੇ ਅਸਲ ਗਏ ਤੇ ਪਾਕ ਪਾਪ ਤਿਨ ਪੀਤਰ ਕੰਮ ਪੈ ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰ ਰਾਮਦਾਸ ਜਿਨ ਪਾਇਓ ਸ਼ਤਰ ਸਿੰਘਾਸਨ ਪ੍ਰਥਵੀ ਗੁਰ ਅਰਜਨ ਕੋ ਦੇ ਆਇਓ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਜੁਨੀ ਸਾਹਿਬਾਨ ਗੁਰ ਪ੍ਰਸਾਦ ਸ਼ਲੋਕ 12 ਤੇ ਵਧੀਕ ਮਹਲਾ ਪਹਿਲਾ ਉਹ ਤੰਗੀ ਪੈਰੀ ਗਹਿਰੀ ਕਬੀਰੀ ਸਸਰ ਸੁਈਆ ਕੇ ਕਰੀ ਡਿਵਨ ਨਾ ਜਾਏ ਥਣੀ ਗਾਜੇ ਲਗਾ ਗੜਬਣੀ ਸਖੀ ਧੌਲਣੀ ਸੇ ਪੀ ਟੈਂਦੇ ਜੱਠਣਾ ਮੁੰਦਣਾ ਗਲ ਥਣੀ ਸੁਣ ਮੁੰਦੇ ਹਰ ਰਾਖੀਏ ਗੁਣਾ ਵੈਣ ਅਪਾਰ ਪਹਿਲਾਂ ਵਸਿਆ ਕਹਿ ਤਾਂ ਕੀ ਚੈ ਵਾਪਾਰ ਤੁਸੀਂ ਚੈ ਬਜਣਾ ਕਿਤਨਾ ਸਮਝਾਕਾਰ
ਜੇ ਤੂੰ ਹੀ ਸੱਜਣ ਮਿਲ ਲਾਉਣ ਦੇ ਵਿਚਾਰ ਤਾਨਣ ਦੀ ਜੇ ਸੱਜਣਾ ਐਸਾ ਸੰਸਾਰ ਦੇਸਾ ਨਹੀਂ ਰੱਖੀ ਚੀਜ਼ ਦਿਸੈ ਚੱਲਣ ਹਾਰ ਨਾਨਕ ਜਿਨੀ ਇਹ ਕਰ ਬੁਝਿਆ ਤਿੰਨਾਂ ਵਿੱਚੋਂ ਕੁਰਬਾਨ ਜੇ ਤੂੰ ਤਾਰੂ ਪਾਣ ਤਾਂ ਉਹ ਪੁੱਛ ਤੜਨ ਕੱਲ ਤਾਂ ਹੁਣ ਖਰੇ ਸਿਆਣ ਮੰਝਾਂ ਇੰਨੀ ਕੱਪਰੀ ਚੜ ਛੱਤ ਖੜ ਉਹ ਹਾਰ ਲਹਿਰੀ ਮੈਂ ਲਿਖੇ ਸੀ ਸਾਗਰ ਸਿਉਂ ਹਾਲ ਆਏ ਵੇੜੇ ਡੁੱਬਣ ਨਾਹੀ ਭਉ ਨਾਨਕ ਦੁਨੀਆਂ ਕੈਸੀ ਹੋਈ ਸਾਖ ਵਿੱਚ ਨਾ ਰਹੋ ਕੋਈ ਪਾਈ ਬੰਦੀ ਹੇਠ ਚਕਾਇਆ ਦੁਨੀਆਂ ਕਰਨ ਦੀਨ ਗਵਾਇਆ ਹੈ ਹੈ ਕਰਕੇ ਉਹ ਕਰੇਨ ਗੱਲਾਂ ਪਿੱਟਣ ਸਿਰ ਕੁਹੇਨ ਨਾਉ ਲੈਣਾ ਕਰਨ ਸਮਾਏ ਨਾਨਕ ਤਨ ਬਲਹਾਰੇ ਜਾਏ ਰੇ ਮੰਡੀ ਨਾ ਡੋਲੀਆ ਸੀ ਲੈ ਮਾਰਗ ਧਾਓ ਪਾਛੇ ਬਾਗ ਗੁਲਾਬ ਨੂੰ ਅੱਗੇ ਅਗਨ ਤਲਾਓ ਸੇ ਸੇ ਜੀਆ ਕਰ ਰਹੇ ਬਾਪੋ ਆਪਣਾ ਟੰਗ ਨਾਨਕ ਮਨੁੱਖ ਛੁੱਟਿਆ ਹਰ ਪੀਰ ਸੰਸੰਗ ਬਾਗ ਮਾਰੇ ਮਨ ਮਾਰੀਆ ਜੇ ਸਤਗੁਰ ਦੇਖਿਆ ਹੋਏ ਆਪ ਪਿਛਾਣੇ ਹਰ ਮਿਲੇ ਮੋੜ ਨਾ ਮਰਨਾ ਹੋਏ ਕਿਚੜ ਹਾਥ ਨਾ ਗੁੱਡੀਏ ਕੰਨ ਅਦਰ ਨਿਹਾਲ ਨਾਨਕ ਗੁਰਮੁਖ ਉਪਰੇ ਗੁਰ ਸਰਬ ਸੱਚੀ ਪਾਲ ਅਗਨ ਮਰੇ ਜਲ ਲੋੜ ਲੋ ਮਿਲ ਗੁਰਨੇ ਜਲ ਮਾਏ ਜਨ ਮਰੇ ਕਰਮਾਈਏ ਜੇ ਤਾਂ ਕਰਮ ਕਮਾਏ ਜਮ ਜਾ ਗਾਤ ਨਾ ਲੱਗੀ ਚੱਲੇ ਸਤਗੁਰ ਪਾਏ ਨਾਨਕ ਨਿਰਮਲ ਅਮਰ ਪਾਲ ਹੋਰ ਹਰ ਮੇਲਾ ਮੇਲਾਏ ਕਲਰ ਕੇਰੀ ਛਪੜੀ ਕੋਗਾ ਮਲ ਮਲ ਆਏ ਮਨ ਕਮ ਪੈਲਾ ਆਪਣੀ ਛਿੰਝ ਭਰੀ ਗੰਧੀ ਆਏ ਸਰਬ ਹੰਸ ਨਾ ਜਾਣਿਆ ਕਾਪ ਪੰਖੀ ਸੰਗ ਸਾਖ ਸੋਇ ਸ਼ਕੀ ਦਾ ਬੂਝ ਹੋ ਗਿਆ ਨੀ ਰੰਗ ਸੰਤ ਸਭਾ ਜੈ ਕਾਲ ਕਰ ਬ੍ਰਹਮ ਕਰਮ ਕਮਾਓ ਨਿਰਮਲ ਨਾਮ ਨਾਨਕਾ ਗੁਰ ਤੀਰਥ ਦਰਿਆਓ ਜਾਮੇ ਕਾ ਫਲ ਕਿਆ ਗਰੀ ਜਾ ਭਗਤ ਨਾ ਪਾਓ ਪੈਂਦਾ ਕਰਦਾ ਮਾਦਾ ਜਾਮਣ ਦੂਜਾ ਪਾਓ ਵੇਖਣ ਸੋਨਾ ਝੂਠਾ ਮੁਖ ਝੂਠਾ ਲਾਓ ਨਾਨਕ ਨਾਮ ਸਦਾ ਤੂੰ ਹਰਾਮੇ ਆਓ ਜਾਓ ਹੈਰਾਨ ਮਿਲੇ ਨਾ ਹੀ ਕਣੀ ਫੈਲ ਪਕੜ ਸੰਸਾਰ ਨਾਨਕ ਲੱਗੀ ਤੁਰ ਮਰੇ ਜੀਵਨ ਨਾ ਹੀ ਤਾਂ ਚੋਟੇ ਸਿੱਖੀ ਜੋ ਮਰੇ ਲੱਗੀ ਸਾ ਪ੍ਰਮਾਣ ਜਿਸ ਨਾਲ ਲਾਏ ਤਿਸ ਲੱਗੇ ਲੱਗੀ ਤਾਂ ਪ੍ਰਮਾਣ ਪਹਿਰਮ ਕਾਮਨਾ ਨਿਕਲੇ ਲਾਇਆ ਤਿੰਨ ਸਜਾਣ ਭਾਂਡਾ ਧੋਵੇ ਕੌਣ ਜੇ ਕੱਚਾ ਸਾਜਿਆ ਧਾਤੂ ਪਾਂਜਰ ਲਾਏ ਗੁਰਾ ਪਾਜਿਆ ਭਾਂਡਾ ਆਣ ਗਰਾਸ ਜਾਂ ਤਿਸ ਵਾਪਸੀ ਪਰ ਜੋਜਾ ਗਾਏ ਵਾਜਾ ਵਾਪਸੀ ਮਨੋ ਜੇ ਅੰਧੇ ਘੂਪ ਕਹਿ ਗਦਨਾ ਜਾਣੀ ਮਨ ਅੰਧੇ ਮੁੰਡੇ ਕਮਲ ਦਿਸਣ ਖਰੇ ਗੁਰੂਪ ਇੱਕ ਕਹਿ ਜਾਣ ਕਹਿ ਬੁੱਝਣ ਤੇ ਅਸ਼ੁਭ ਸਰੂਪ ਇੱਕ ਨਾ ਦਾਦ ਨਾ ਬੇਦ ਨਾ ਗੀਰ ਅਸਰਸਕਾ ਸੁਣਾ ਜਨਾ ਤਿੱਕ ਨਾ ਸਿੱਧ ਨਾ ਬੁੱਧ ਨਾ ਕਰ ਸਾਖ ਕਾ ਪਿਓ ਨਾਲ ਹੰਤ ਨਾਨਕ ਤੇ ਨਾ ਅਸਰ ਖਾ ਜੇ ਬਿਨੋਨ ਕਰਮ ਕ੍ਰੰਤ ਸੋ ਬ੍ਰਹਮ ਜੋ ਬਿਦਾ ਬ੍ਰਾਹਮਣ ਜਬ ਤਕ ਸਾਨੂੰ ਕਮਾਵੇ ਕਰਮ ਸੀ ਸੋ ਕਰ ਕਹਿ ਤਾਂ ਮੰਨਣ ਤੋੜੇ ਹੋਵੇ ਮੋਕ ਸੋਈ ਬ੍ਰਾਹਮਣ ਪੂਜਨ ਯੋਗ ਖੱਤਰੀ ਸੋ ਜੋ ਕਰਮਾਂ ਕਾ ਸੂਰ ਪੰਡਾਂ ਕਾ ਕਰੇ ਸਰੀਰ ਖੇਤ ਪਛਾਣੇ ਬੀਜੇ ਨਾ ਸੁਖ ਦੀ ਦਰ ਕਾ ਪ੍ਰਵਾਨ ਨਾਮ ਲੋਕ ਜੇ ਕੂੜ ਕਮਾਵਾ ਹੈ ਆਪਣਾ ਕੀਤਾ ਆਪੇ ਪਾਵੈ ਤਾਂ ਨੱਤ ਪਾਏ ਤਨੂਰ ਜੋ ਬਾਲਣ ਹੱਥਾਂ ਬਾਲ ਸਿਰ ਕਰੀ ਗਿਆ ਫੇੜਿਆ ਅੰਦਰ ਗਿਰੀ ਸਮਾਲ ਸਭਨੇ ਕੱਠੇ ਸ਼ੌਕ ਵਸੇ ਸਹਿਗਣ ਘੱਟ ਨਾ ਕੋਏ ਨਾਨਕੇ ਸਵਾਮੀ ਜਾਂ ਗੁਰਮੁਖ ਪ੍ਰਗਟ ਹੋਏ ਜੋ ਤੋ ਪ੍ਰੇਮ ਖੇਲਣ ਕਾ ਚਾਹੋ ਸਿਰ ਤਾਂ ਤਰੀ ਗਲੀ ਮੇਰੀ ਆਓ ਇਤ ਮਾਰਗ ਪੈ ਤਰੀ ਜੈ ਸਿਰ ਦੀਜੈ ਖਾਣ ਨਾ ਕੀਜੈ ਨਾਲ ਕਰਾਣਾ ਦੋਸਤੀ ਕੂੜੈ ਕੂੜੀ ਪਾਏ ਮਾਰਨਾ ਜਾਪੇ ਮੂੜਿਆ ਆਵੇ ਕਿਤੇ ਥਾਏ ਗਿਆਨ ਹੀ ਨਾ ਗਿਆਨ ਪੂਜਾ ਵਰਤਾਵਾ ਭਾਵ ਦੂਜਾ ਗੁਰ ਪਿਣ ਗਿਆਨ ਧਰਮ ਬਿਨ ਧਿਆਨ ਸੱਚ ਬਿਨ ਸਾਖੀ ਮੂਲੋ ਨਾ ਬਾਕੀ ਮਾਣੂ ਕਲੇ ਉੱਠੀ ਚੱਲੇ ਸਾਰ ਨਾ ਹੀ ਇਵੇਂ ਹੀ ਗੱਲ ਹੈ ਰਾਮ ਤੁਰੇ ਨਾਲ ਮੇਲ ਵੈ ਅੰਤਰ ਬਲ ਅਧਿਕਾਰ ਮੰਤਰ ਕੀ ਸਹਿਣਾ ਸੀ ਕਿ ਮੰਤਰ ਬਿਨ ਜਪਾਰ ਸੀਤਾ ਗੈ ਲੈ ਗਿਆ ਲੈ ਸਿਵ ਲਛਮਣ ਗੋ ਸਰਾਪ ਨਾਨਕ ਕਰਤਾ ਕਰਨ ਹਰ ਕਰ ਵੇਖੇ ਥਾਪ ਥਾਪ ਮਨ ਮੈਂ ਝੂੜੇ ਰਾਮ ਚੰਦ ਸੀਤਾ ਲਛਮਣ ਜੋ ਹਨੁਮੰਤਰ ਆਰਾਧਿਆ ਆਇਆ ਕਰ ਸੰਯੋਗ ਭੂਲਾ ਦੈਂਦਰ ਸਮਝੀ ਤਿੰਨ ਪ੍ਰਾਪਤੀਏ ਕਾਮ ਨਾਨਕ ਵੇ ਪ੍ਰਵਾਸੋ ਕਿਰਤਨ ਮਿੱਟੀ ਰਾਮ ਲਾਹੌਰ ਸਹਿਰ ਲਹਿਰ ਕਹਿ ਸਵਾ ਪੈਰ ਮਹਲਾ ਤੇਲਾ ਤੀਜਾ ਲਾਹੌਰ ਸ਼ਹਿਰ ਅੰਮ੍ਰਿਤਸਰ ਸਿੱਖੀ ਦਾ ਘਰ ਮਹਲਾ ਪਹਿਲਾ ਉਦਰ ਸਾਹਿਬ ਗਿਆ ਨਿਸ਼ਾਨੀ ਤੋਟ ਨਾ ਆਵੇ ਅੰਨੀ ਉਦਰ ਸਿਕਾਈ ਉੱਠੀ ਕੁੜੀ ਨੰਨੀ ਧੰਮੀ ਸਤੀ ਰੰਨੀ ਘਰੇ ਸਿਆਪਾ ਰੋਣ ਕੂੜੀ ਕੰਮੀ ਜੋਲੇ ਵਿਸੋ ਦੇਵੇ ਨਾ ਹੀ ਖੱਟੇ ਨਮ ਸਾਮੀ ਪਵਰ ਤੂੰ ਹਰਿਆਵਾ ਕਮਲਾ ਕਾਂਚਨ ਵਨ ਕਹਿ ਦੋਖਰੇ ਸੜੇ ਹੋਏ ਕਾਲੀ ਹੋਈ ਅੰਦੇਰੀ ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ ਜੇ ਦਿੱਤੇ ਤਨ ਪਰ ਫੜੇ ਚਾਲੇ ਚੱਲ ਬਨਵਾਨ ਰਾਜਨਾ ਕੋਈ ਜੀਵਿਆ ਪਹੁੰਚਣਾ ਚੱਲਿਆ ਕੋਈ ਗਿਆਨੀ ਜੀਵੈ ਸਰਾ ਸਰਾ ਸੁੱਤੀ ਹੀ ਪਤ ਹੋਏ ਸਰ ਹੈ ਸਰ ਹੈ ਸਰਾ ਸਰਾ ਇਵੇਂ ਗਏ ਵਿਹਾਏ ਨਾਨਕ ਇਸ ਨੂੰ ਆਖੀਏ ਮੈਨੂੰ ਪੁੱਛਿਆ ਹੀ ਲੈ ਜਾਏ ਦੋਸ਼ ਨਾ ਦਿਓ ਰਾਏ ਨਵਾਂ ਚੱਲੇ ਜਾਂ ਬੁੱਢਾ ਹੋ ਗਿਆ ਗੱਲਾਂ ਕਰੇ ਕਨੇਰੀਆਂ ਤਾਂ ਅੰਨੇ ਪਾਵਣਾ ਖਾਤੀ ਟੋਵੈ ਪੂਰੇ ਕਰਕੇ ਅਸਾ ਕਿਸ਼ ਪੂਰਾ ਘੱਟ ਵੱਧ ਕਿਸ਼ ਨਾਹੀ ਨਾਨ ਗੁਰਮੁਖ ਐਸਾ ਜਾਣਿਆ ਪੂਰੇ ਮਾਏ ਸੁਣਾਈ ਸਲੋਕ ਮਹਲਾ ਤੀਜਾ ਓਂਕਾਰ ਸਤਿਗੁਰ ਪ੍ਰਸਾਦ ਅਭਿਆਗਤ ਇਹ ਨਾ ਆਖਿਆ ਜਨ ਕੇ ਮਨ ਮੈਂ ਭਰਮ ਤਿਨ ਕੇ ਦਿੱਤੇ ਨਾਨਕਾ ਤੇ ਹੋ ਗਿਆ ਤਨ ਅਵੈ ਨਰਜਨ ਪਰਮ ਪਾਤਾ ਕਾ ਭੀਖ ਹੋਏ ਤਿਸਕਾ ਭੋਜਨ ਨਾਨਕਾ ਬਿਰਲਾ ਪਾਏ ਹੋਏ ਹੋਵਾ ਪੰਡ ਜੋਤੀ ਵੇਦ ਬਣਾ ਮੁਖਚਾਰ ਨਵਾਂ ਖੰਡਾ ਵੇ ਜਾਣਿਆ ਆਪਣੇ ਚੱਜ ਵਿਚਾਰ ਬ੍ਰਾਹਮਣ ਕਹਿ ਲਈ ਘਾਤ ਕੰਜ ਕਾਨ ਚਾਲੀ ਕਰਤਾਣ ਫਿਟਕ ਫਿਟਕਾ ਕੋਲ ਵਧੀਆ ਸਦਾ ਸਦਾ ਮਾਨ ਪਾਏ ਤੇ ਜਾਏ ਵਿਸਰ ਨਾਨਕਾ ਇੱਕ ਨਾਮ ਸਭ ਬੁੱਧੀ ਜਾਲੀਆਂ ਇੱਕ ਰਹਿ ਤੱਤ ਗਿਆਨ ਮੱਥ ਜੋ ਕਰ ਲਿਖਿਆ ਸੋ ਮੇਟ ਨਾ ਸਕੇ ਕੋਏ ਨਾਨਕ ਜੋ ਲਿਖਿਆ ਸੋ ਵਰਤਾ ਸੋ ਬੂਝਿਆ ਜਿਸ ਨਾਲ ਨਜ਼ਰ ਹੋਏ
ਜਿਹਨੇ ਨਾਮ ਸਾਰਿਆ ਕੂੜੇ ਲਾਂਚ ਲੱਗ ਧੰਦਾ ਮਾਇਆ ਮੋਹਣੇ ਅੰਤ ਤਿਸ਼ਨਾ ਅੱਗ ਜਿਨ੍ਹਾਂ ਵੇਲਾ ਧੂੜੀ ਮਾਇਆ ਠੱਗੇ ਠੱਗ ਮਨਮੁਖ ਮਨ ਚਲਾਈਆਂ ਨਾ ਮਿਲੀ ਵਗ ਸੱਗ ਆਪ ਭਲਾਏ ਭੁੱਲਿਆ ਆਪੇ ਮੇਲ ਮਿਲਾਏ ਨਾਨਕ ਗੁਰਮੁਖ ਛੁੱਟੀਆਂ ਜੇ ਚੱਲੇ ਸਤਵਰ ਪਾਏ ਸਾਲਾ ਹੀ ਸਾਲਾ ਨਾ ਪੀ ਸੱਚਾ ਸਾਲਾ ਨਾਨਕ ਸੱਚਾ ਏਕ ਦਾਨ ਵੀ ਕਾ ਪਰਾ ਰਾਏ ਨਾਨਕ ਕਹਿੰਦੇ ਮੈਂ ਫਿਰੋਂ ਕਹਿੰਦੇ ਸੱਚਾ ਸੋਏ ਜਾਏ ਦੇਖਣ ਤਾਂ ਏਕ ਹੈ ਗੁਰਮੁਖ ਪ੍ਰਗਟ ਹੋਏ ਗੁਰੂ ਸਾਧ ਸ਼ਰਧਾ ਜੀ ਮਨ ਸਹਾਇਕ ਹੋਏ ਪਰ ਕਿਰਪਾ ਤੇ ਮਨ ਉਸੇ ਕਰਮ ਕਾਰਜ ਹੋਏ ਨਾਨਕ ਹਉ ਕਰਦੇ ਖਪ ਹੋਏ ਖੂਨ ਲੱਖ ਸੰਖ ਸਤਵਰ ਪੜੇ ਸੋਪੜੇ ਸਾਚੇ ਸ਼ਬਦ ਲੰਖ ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ ਤਿੰਨ ਜਾਂ ਲਾਗੋ ਪਾਏ ਗੁਰਸ਼ਾਲੀ ਹਰ ਮਨ ਵਸੇ ਮਾਇਆ ਕੀ ਭੁੱਖ ਜਾਏ ਸੇ ਜਾਂ ਨਿਰਨ ਪੁੱਜਦੇ ਜੀ ਗੁਰਮੁਖ ਨਾਮ ਸਮਾਏ ਨਾਨਕ ਹੋਰ ਪਾਤਸ਼ਾਹੀਆਂ ਲੂੜੀਆਂ ਨਾਮ ਰੱਤੇ ਪਾਤਸ਼ਾਹ ਜਿਉਂ ਪੁਰਖੇ ਘਰ ਭਗਤੀ ਨਾਰ ਹੱਥ ਰੋਚਿਆ ਭਗਤੀ ਪਾਏ ਮੋਹਰਾ ਸਾਲੇ ਸਵਾਦੀ ਖੱਟਾ ਸਮੀਠੇ ਪਾਏ ਜਿਉਂ ਬਾਣੀ ਭਗਤ ਸਲਾਮ ਦੇ ਹਰ ਨਾਮੈ ਚਿੱਤ ਲਾਏ ਮਨ ਤਨ ਤਨ ਆਗੇ ਰੱਖਿਆ ਸੇ ਵੇਚਿਆ ਗੁਰ ਆਗੇ ਜਾਏ ਪੈ ਭਗਤੀ ਭਗਤ ਭਗਵਤੇ ਭਗ ਰੋਚਾ ਤੁਰ ਮਨਾਏ ਹਰ ਪ੍ਰਭੇ ਪ੍ਰਵਾਹ ਕਿਤ ਖਾਦੇ ਦਿੱਤਾਏ ਸਤਿਗੁਰ ਕਹਿ ਭਾਣੇ ਜੋ ਚਲੇ ਪ੍ਰਤਾਸੇ ਹਰ ਗੁਣ ਗਾਏ ਧਨ ਧਨ ਕਲ ਜੋ ਗੁਨਾਨ ਕਾਜੇ ਚਲੇ ਸਤਿਗੁਰ ਪਾਏ ਸਤਿਗੁਰ ਨਾ ਸੇਵੋ ਸ਼ਬਦ ਨਾ ਰੱਖਿਓ ਉਧਾਰ ਤੇ ਕਿਤਨਾ ਕਾਜੇ ਗਿਆ ਕਿ ਤਾਰੇ ਸੰਸਾਰ ਗੁਰਮਤੀ ਭਾਉ ਮਨ ਪਵੇ ਤਾਂ ਹਰਸ ਲੱਗੇ ਪਿਆਰ ਨਾਉ ਮਿਲੇ ਤੁਰ ਲਿਖਿਆ ਜਾਂ ਨਾਨਕ ਪਾਰ ਉਤਾਰ ਮਾਇਆ ਨੂੰ ਜਗ ਭਰਮਿਆ ਕਰ ਮੁਸ਼ੇ ਖਬਰ ਨਾ ਹੋਏ ਕਾਮ ਕ੍ਰੋਧ ਮਨ ਹਿਰ ਲਿਆ ਮਨਮੁਖ ਅੰਧਾ ਲੋਏ ਗਿਆਨ ਖੜਗ ਪੰਚ ਦੂਤ ਸੰਘਾਰੇ ਗੁਰਮਤਿ ਜਾਗੈ ਸੋਏ ਨਾਮ ਰਤਨ ਪ੍ਰਗਾਸਿਆ ਮਨ ਤਨ ਨਿਰਮਲ ਹੋਏ ਨਾਮ ਹੀ ਨਕਟੇ ਫਿਰੇ ਮਿਹਨਾ ਵੀ ਮੈ ਰੋਏ ਨਾਨਕ ਜੋ ਤੁਰ ਕਰਤੇ ਲਿਖਿਆ ਸਮੇਟ ਨਾ ਸਕੇ ਹੋਏ ਗੁਰਮੁਖਾਂ ਹਰ ਕੰਮ ਕਰਿਆ ਗੁਰ ਕੇ ਸ਼ਬਦ ਵਿਚਾਰ ਨਾਮ ਪਦਾਰਥ ਪਾਇਆ ਟੁੱਟ ਭਰੇ ਭੰਡਾਰ ਹਰ ਗੁਣ ਬਾਣੀ ਉਚਰੈ ਅੰਤ ਨਾ ਪਾਰਾਵਾਰ ਨਾਨਕ ਸਭ ਕਾਰਨ ਕਰਤਾ ਕਰੈ ਵੇਖੇ ਸਿਰਜਣਹਾਰ ਗੁਰਮੁਖ ਅੰਤਰ ਸਹਿਜ ਆਗਮਨ ਚੜਿਆ ਦਸਵੇਂ ਆਕਾਸ਼ ਕਿੱਥੇ ਉਂਗਲਾਂ ਭੁੱਖਾ ਹਰਮਤ ਨਾਮ ਸੁਖਵਾਸ ਨਾਨਕ ਦੁੱਖ ਸੁੱਖ ਵਿਆਪਨੇ ਜਿੱਥੇ ਆਤਮ ਰਾਮ ਪ੍ਰਗਾਸ਼ ਕਾਮ ਕ੍ਰੋਧ ਕਾ ਚੋਲੜਾ ਸਭ ਗੱਲ ਆਏ ਪਾਏ ਇੱਕ ਉਪਜੇ ਇੱਕ ਬਿਨਸ ਜਾਏ ਹੁਕਮੇ ਆਵੇ ਜਾਏ ਜਮਨ ਮਰਨ ਚੁੱਕੇ ਰੰਗ ਲੱਗਾ ਦੂਜੇ ਪਾਏ ਬੰਧਨ ਬੰਧ ਘੁਆਈਆਂ ਕਰਨਾ ਕਸ਼ੂ ਨਾ ਜਾਏ ਜਿਨ ਕੋ ਕਿਰਪਾ ਧਾਰੀਆਂ ਤਿੰਨਾਂ ਸਤਿਗੁਰ ਮਿਲਿਆ ਆਏ ਸਤਿਗੁਰ ਮਿਲੇ ਉਲਟੀ ਪਈ ਮਰ ਜੀਗਾ ਸਹਿ ਸੁਭਾਏ ਨਾਨਕ ਭਗਤੀ ਰੱਤਿਆ ਹਰ ਹਰ ਨਾਮ ਸਮਾਏ ਮਨਮੁਖ ਚੰਚਲ ਮਾਥਾ ਅੰਤਰ ਬਹੁਤ ਚਤਰਾਈ ਕੀਤਾ ਕਰਤਿਆ ਮਿਰਥਾ ਗਿਆ ਇੱਕ ਦਿਲ ਥਾਂ ਨਾ ਪਾਈ ਪੁਨ ਨਾਮ ਦੀ ਉਮੀਦ ਸਰ ਘਰ ਬਰਾਏ ਕੇ ਜਾਈ ਮੈਂ ਸਾਧੂ ਜਮਕਾਰ ਛੋਟੀ ਦੂਜੇ ਭਾਈ ਕਮਾਈ ਜੋ ਮਨ ਜਾਂਦਾ ਬਦਲਣਾ ਆ ਵੀ ਜਾ ਪਹੁੰਚਿਆ ਨਾ ਜਾਈ ਪੁੱਤ ਕਲਤ ਮੋਹੇ ਤਾਂ ਦਵੇਲੀ ਕੋ ਨਾ ਸਿਖਾਈ ਸਤਿਗੁਰ ਸੇ ਸੋ ਸੁਖ ਪਾਏ ਨਾ ਉਸੇ ਮਨਾਈ ਨਾਨਕ ਸੇ ਵੱਡੇ ਵੱਡ ਭਾਗੀ ਜੇ ਗੁਰਮੁਖ ਨਾਮ ਸਮਾਈ ਮਨਮੁਖ ਨਾਮ ਨਾ ਚੇਤਨੀ ਬਿਨ ਆਵੇ ਦੁੱਖ ਰੋਏ ਆਤਮਾ ਰਾਮ ਨਾ ਪੂਜੇ ਦੂਜਾ ਕਿਉਂ ਸੁਖ ਹੋਏ ਹੋਮੇ ਅੰਤਰ ਮੈਲਾ ਸ਼ਬਦ ਨਾ ਕਾਢੇ ਧੋਏ ਨਾਨਕ ਬਿਨ ਆਵੇ ਮੈਲਿਆ ਹੋਏ ਜਨ ਪਦਾਰਥ ਹੋਏ ਮਨਮੁਖ ਰੋਲੇ ਅੰਦਰੇ ਤਿਸਮੈ ਅਗਨੀ ਕਾ ਵਾਸ ਬਾਣੀ ਸੁਰਤ ਨਾ ਗੁਜਰੀ ਸ਼ਬਦ ਨਾ ਕਰੇ ਪ੍ਰਗਾਸ਼ ਮਨ ਆਪਣੀ ਅੰਦਰ ਸ਼ੁੱਧ ਨਹੀਂ ਗੁਰਬਚ ਨਾ ਕਰੇ ਵਿਸ਼ਵਾਸ ਗਿਆਨੀਆਂ ਅੰਦਰ ਗੁਰ ਸ਼ਬਦ ਹੈ ਨਿਤ ਹਰ ਲਿਵ ਸਦਾ ਵਿਦਾਸ ਹਰ ਗਿਆਨੀਆਂ ਕੀ ਰੱਖਦਾ ਅਨੁਸਾਰ ਬਲਹਾਰੀ ਤਾਸ ਗੁਰਮੁਖ ਜਵਾਬ ਸੇਮ ਦੇ ਜਾਂ ਨਾਨਕ ਦਾ ਕਾ ਦਾਸ ਮਾਇਆ ਭਿਣ ਸਰ ਪੈਦਾ ਘੇਰਿਆ ਵੇਖ ਮਾਏ ਵੇਖਾ ਮਨ ਹਰ ਨਾਮ ਹੈ ਗੁਰਗ੍ਰੰਥ ਸ਼ਬਦ ਮੁਖ ਪਾਏ ਜਿਨ ਕੋ ਪੂਰਵ ਲਿਖਿਆ ਤੂੰ ਸਤਿਗੁਰ ਮਿਲਿਆ ਆਏ ਮੈਂ ਸਤਿਗੁਰ ਨਿਰਮਲ ਹੋਇਆ ਵੇਖ ਹੋਮੇ ਗਿਆ ਬਣਾਏ ਗੁਰਮੁਖਾਂ ਕੇ ਪੁੰਜਲੇ ਹਰ ਦਰ ਕਾ ਸ਼ੋਭਾ ਪਾਏ ਜਾਂ ਨਾਨਕ ਸਦਾ ਕੁਰਬਾਨ ਤਿੰਨ ਜੋ ਚਾਹੇ ਸਤਿਗੁਰ ਪਾਏ ਸਤਿਗੁਰ ਪੁਰਖ ਨਿਰਵੈਰ ਹੈ ਨਿਤ ਹਿਰਦੇ ਹਰ ਲਿਵਲਾਏ ਨਿਰਵੈਰੈ ਨਾਲ ਵੈਰ ਚਾਹੀਦਾ ਆਪਣੇ ਪਰ ਦੁਖੀ ਲਾਏ ਅੰਤਰ ਕ੍ਰੋਧ ਅੰਕਾਰ ਹੈ ਅੰਦਰ ਜਲੈ ਸਦਾ ਦੁੱਖ ਪਾਏ ਕੂੜ ਬੋਲ ਬੋਲ ਨਿਤ ਭਾਉਂਦੇ ਵੇ ਖਾਧੇ ਗੁੰਜੇ ਪਾਏ ਵਿਖ ਮਾਇਆ ਕਰਨ ਭਰਦੇ ਫਿਰਕਾ ਕਰ ਪੱਤ ਗਵਾਏ ਬੇਸ਼ਵਾ ਕੇਰੇ ਕੂੜ ਜੋ ਪਿਤਾ ਨਾਮ ਤਿਸ ਜਾਏ ਹਰ ਹਰ ਨਾਮ ਨਾਲ ਚੇਤਨੀ ਕਰਦੇ ਆਪ ਪਾਏ ਹਰ ਗੁਰਮੁਖ ਕਿਰਪਾ ਧਾਰੀਆਂ ਜਲ ਪਿਛੜੇ ਆਪ ਮਨਾਏ ਜਾਂ ਨਾਨਕ ਕਿਸ ਬਲਹਾਰ ਨੇ ਜੋ ਸਤਿਗੁਰ ਲਾਗੇ ਪਾਏ ਨਾਮ ਲੱਗੇ ਸੇ ਉਮਰੇ ਬਿਨ ਨਾਵੇ ਜਾਂ ਪੁਰਜਾਏ ਨਾਨਕ ਬਿਨ ਨਾਵੇ ਸੁੱਖ ਨਹੀਂ ਆਏ ਗਏ ਪਛਤਾਏ ਚਿੰਤਾ ਧਾਤ ਰਹਿ ਗਏ ਤਾਂ ਮਨ ਪਾਇਆ ਆਨੰਦ ਗੁਰਪ੍ਰਸਾਦੀ ਗੁਜੀਆ ਸਾਧਨ ਸੁੱਤੀ ਦੀ ਚਿੰਦ ਜਿਨ ਕੋ ਪੂਰਵ ਲਿਖਿਆ ਤਨਾ ਭੇਟਿਆ ਗੁਰ ਗੋਬਿੰਦ ਨਾਨਕ ਸਿੰਘ ਜੀ ਮਿਲ ਰਹੇ ਹਰ ਪਾਇਆ ਪਰਮਾਨੰਦ ਸਤਿਗੁਰ ਸੇਵਨ ਆਪਣਾ ਗੁਰਸ਼ਾਦੀ ਵਿਚਾਰ ਸਤਿਗੁਰ ਕਾ ਭਾਣਾ ਮਨ ਲੈਣ ਹਰ ਨਾਮ ਰੱਖੇ ਉਤਾਰ ਐਕੇ ਉੱਥੇ ਮੰਨਿਆ ਹਰ ਨਾਮ ਲੱਗੇ ਵਾਪਾਰ ਗੁਰਮੁਖ ਸ਼ਬਦ ਸੀ ਆਪਦੇ ਤੂੰ ਸੱਚੇ ਦਰਬਾਰ ਸੱਚਾ ਸੌਦਾ ਖਪਤ ਸੱਚ ਅੰਤਰ ਪਿਰਮ ਪਿਆਰ ਜਮ ਕਾਲ ਦੇਵ ਨਾ ਆਵੀ ਆ ਬਖਸ਼ੇ ਕਰਤਾਰ ਮਾਣਕ ਨਾਮ ਰੱਤੇ ਸੇ ਧਨਵੰਤ ਹੈ ਨਿਰਧਨ ਹੋ ਸੰਸਾਰ ਜਾਣ ਕੀ ਟੇਕ ਹਰ ਨਾਮ ਹਰ ਮੇਰੇ ਨਾਵੇਂ ਠਵਰ ਨਾ ਠਾਉ ਗੁਰਮਤੀ ਨਾਉ ਮਨ ਸਹਿ ਸਹਿਜੇ ਸਹਿ ਸਮਾਉ ਵਡਭਾਗੀ ਨਾਮ ਧਿਆਇਆ ਐਨ ਸਲਾਗਾ ਪਾਓ ਜਾਂ ਨਾਨਕ ਮੰਗਿਆ ਕਿ ਤੈਨ ਹੋ ਸਤ ਪਰਵਾਣੇ ਜਾਉ ਲੱਖ ਚੁਰਾਸੀ ਮੇਦਨੀ ਤਿਸ਼ਨਾ ਜਪਤੀ ਕਰੇ ਪੁਕਾਰ ਇਹ ਹੋ ਮਾਇਆ ਸਭ ਸਹਿ ਨਾ ਚਲੇ ਨਾ ਤੀ ਵਾਰ ਮੇਰਾ ਹਰ ਸ਼ਾਂਤ ਨਾ ਵੀ ਕਿ ਸਾਗੇ ਕਰੀ ਪੁਕਾਰ ਵਡਭਾ
ਅਸੀਂ ਖਤੇ ਬਹੁਤ ਕਮਾਉਂਦੇ ਅੰਤ ਨਾ ਪਾਰਾ ਵਾਰ ਹਰ ਕਿਰਪਾ ਕਰਕੇ ਬਖਸ਼ ਲਿਆ ਹੋ ਪਾਪੀ ਵੱਡ ਗੁਣਾਂਗਾਰ ਹਾਂ ਹਰ ਜੀਉ ਲੇਖੇ ਵਾਰ ਨਾ ਵੀ ਤੂੰ ਬਖਸ਼ ਮਦਾਵਨ ਹਰ ਗੁਰ ਟੁੱਠੇ ਹਰ ਕਾ ਮੇਲਿਆ ਸਾਕੇ ਲਵੇ ਘੱਟ ਵਿਕਾਰ ਜਿਨ੍ਹਾਂ ਹਰ ਹਰ ਨਾਮ ਧਿਆਇਆ ਜਾਂ ਨਾਲ ਤਿੰਨ ਜੈਕਾਰ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਪੈ ਪਾਏ ਜਨ ਮਨ ਨਿਛਲ ਪਏ ਗੁਰਮੁਖ ਨਾਮ ਧਿਆਏ ਗੁਰ ਸਾਧੂ ਸੰਗਤ ਮਿਲਾਇ ਹੀਰੇ ਰਤਨ ਲਵਾਨਾ ਨਾਨਕ ਲਾਲ ਅਮੋਲਕਾ ਗੁਰਮੁਖ ਰੋਜਲ ਹਨ ਮਨਮੁਖ ਨਾਮ ਨਾ ਚੇਤਿਓ ਧਿਗ ਜੀਵਨ ਧਿਗ ਵਾਸ ਜਿਸ ਦਾ ਦਿੱਤਾ ਖਾਣਾ ਪਹਿਨ ਨਾ ਸੋ ਮਨ ਨਾ ਵਸਿਓ ਗੁਣਤਾਸ ਇਹ ਮਨ ਸ਼ਬਦ ਨਾ ਭੇਦਿਓ ਕਿਉਂ ਹੋਵੇ ਕਰ ਵਾਸ ਮਨਮੁਖੀਆਂ ਤੁਹਾਡੀ ਆਵਣ ਜਾਣੋ ਆਸ ਗੁਰਮੁਖ ਨਾਮ ਸੁਹਾਗ ਹੈ ਮਸਤਕ ਮਣੀ ਲਿਖਿਆਸ ਹਰ ਹਰ ਨਾਮ ਗੁਰ ਧਾਰਿਆ ਹਰ ਹਿਰਦੇ ਕਮਲ ਪ੍ਰਗਾਸ਼ ਸਤਿਗੁਰ ਸੇਵ ਨਾਮ ਸਭ ਲਹਾਰੀ ਤਾਸ ਨਾਨਕ ਤੇਰੇ ਮੁਖ ਉਜਲੇ ਜਨ ਅੰਤਰ ਨਾਮ ਪ੍ਰਗਾਸ਼ ਸ਼ਬਦ ਮਾਈ ਸੂਈ ਜਨ ਸਿੰਘ ਜੀ ਅਗਨ ਸ਼ਬਦੇ ਮੁਕਤ ਨਾ ਹੋਈ ਭੇ ਕਰੇ ਕੋ ਕਰਮ ਗੁੱਤੇ ਪਾਏ ਦੂਜੇ ਪੰਜ ਹੋਈ ਨਾਨਕ ਜਿਨ ਸਤਿਗੁਰ ਨਾਉ ਨਾ ਪਾਈ ਆ ਜੇ ਸੋਲੋ ਚੈੱਕ ਹੋਈ ਹਰ ਕਾ ਨਾਉ ਹੱਥ ਵੱਡ ਉੱਚਾ ਉੱਚੀ ਉੱਚਾ ਹੋਈ ਆਪਣ ਕੋਈ ਨਾ ਸਕੀ ਜੇ ਸੋਲੋ ਚੈੱਕ ਹੋਈ ਮੁਖ ਸਾਂਝਣ ਹੱਛਾ ਨਾ ਹੋਈ ਕਰ ਭੇ ਭਾਵੈ ਸਭ ਹੋਈ ਗੁਰ ਕੀ ਪੌੜੀ ਜਾਏ ਚੜ੍ਹੇ ਕਰਮ ਪ੍ਰਾਪਤ ਹੋਈ ਅੰਤਰ ਆਏ ਵਸੇ ਗੁਰ ਸ਼ਬਦ ਵਿਚਾਰੇ ਕੋਏ ਨਾਨਕ ਸ਼ਬਦ ਮਰੇ ਮਨ ਮਾਨੀਏ ਸਾਚੇ ਸਾਚੇ ਸੋਏ ਮਾਇਆ ਮੋਹ ਦੁੱਖ ਸਾਗਰ ਹੈ ਮਿਕਦੁੱਤ ਤਰਿਆ ਨਾ ਜਾਏ ਮੇਰਾ ਮੇਰਾ ਕਰਦੇ ਪਛ ਹੋਏ ਹਉਮੈ ਕਤ ਵਿਹਾਏ ਮਨਮੁਖਾਂ ਵਾਰ ਨਾ ਪਾਰ ਹੈ ਅਧ ਵਿੱਚ ਨਹੀਂ ਲਪਟਾਏ ਜੋ ਤੁਰਕ ਲਿਖਿਆ ਸੁਖ ਮਾਵਣਾ ਕਰਨਾ ਕਛੂ ਨਾ ਜਾਏ ਗੁਰਮਤੀ ਗਿਆਨ ਰਤਨ ਮਨ ਵਸੇ ਸਭ ਦੇਖਿਆ ਬ੍ਰਹਮ ਸੁਭਾਏ ਨਾਨਕ ਸਤਿਗੁਰ ਬੋਇ ਥੈ ਵਡਭਾਗੀ ਚੜ੍ਹੈ ਤੇ ਪੌਜਲ ਪਾਰ ਲੰਘਾਏ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਦੇ ਨਾਮ ਮਨ ਵਸੇ ਸਦਾ ਰਹੇ ਉਧਾਰ ਜਿਸ਼ਨਾ ਮੁਝੇ ਤਿਰਤ ਹੋਏ ਹਰ ਕਹਿ ਨਾਏ ਪਿਆਰ ਨਾਨ ਗੁਰਮੁਖ ਪਾਈਆ ਹਰ ਆਪਣੀ ਕਿਰਪਾ ਤਾ ਮੇਰੇ ਸ਼ਬਦ ਜਾ ਕੇ ਮਰ ਲਿਆ ਕਹਿਣਾ ਕਿਸ਼ ਨਾ ਜਾਏ ਹਰ ਰੱਖੇ ਸੇ ਉਪਰੇ ਸ਼ਬਦ ਰਹੇ ਜਮਲਾਏ ਨਾਨਕ ਕਰਤਾ ਸਭ ਕਿਸ ਜਾਣਦਾ ਨੇ ਰੱਖੀ ਮੰਤ ਬਣਾਏ ਹੁਣ ਜਗ ਸਭ ਤੀਰਥਾਂ ਪਰ ਪੰਡਿਤ ਤਰੀ ਪ੍ਰਾਣ ਦੇਖ ਮਾਇਆ ਹੋ ਨਾ ਮਿੱਟੀ ਵਿੱਚ ਹੋਵੇ ਆਮਨ ਜਾਣ ਸਤਿਗੁਰ ਮਿਲਿਆ ਮਨ ਉਤਰੀ ਹਰ ਲੱਭਿਆ ਪੁਰਖ ਸਜਾਨ ਜਿਹਨਾਂ ਹਰ ਹਰ ਪ੍ਰਭ ਸੇਵਿਆ ਜਾਂ ਨਾਨਕ ਸਤਿਗੁਰ ਮਾਣ ਮਾਇਆ ਮੋਹ ਮੋਚਤ ਦੇ ਮਵਾਸਾ ਰੋਹ ਵਿਕਾਰ ਮਨਮੁਖ ਅਸਤਰ ਨਾਥੀ ਮਨ ਮਿਰਚ ਜਾਏ ਖਿਲਵਾਰ ਮਨਭਾਵ ਹੋਵੇ ਸਤਿਗੁਰ ਮਿਲਿਆ ਹੋਵੇ ਤਜੇ ਵਿਕਾਰ ਹਰ ਨਾਮਾ ਜਬ ਸੁਖ ਪਾਇਆ ਜਾਂ ਨਾਨਕ ਸ਼ਬਦ ਵਿਚਾਰ ਬਿਨ ਸਤਿਗੁਰ ਭਗਤ ਨਾ ਹੋਵੀ ਨਾ ਨਾ ਲੱਗੇ ਪਿਆਰ ਜਬ ਨਾਨਕ ਨਾਮ ਪ੍ਰਾਤਿਆ ਗੁਰ ਕਾ ਹੇਤ ਪਿਆਰ ਲੋਭੀ ਕਾ ਵਿਸਾ ਨਾ ਕੀਜੇ ਜੇ ਕਾ ਪਰ ਵਸਾਏ ਅੰਤ ਕਾਲ ਤਿੱਥੇ ਤੋਹੇ ਜਿੱਥੇ ਹੱਥ ਨਾ ਪਾਏ ਮਨਮੁਖ ਛੇਤੀ ਸੰਗ ਕਰੇ ਮੂੰਹ ਕਾਲ ਦਾਗ ਲਗਾਏ ਮੂੰਹ ਕਾਲੇ ਤੇ ਲੋਭੀਆਂ ਜਸਨ ਜਨ ਗਵਾਏ ਸਤਸੰਗਤ ਹਰ ਮੇਲ ਪ੍ਰਭ ਹਰ ਨਾਮ ਵਸੇ ਮਨ ਆਏ ਜਨ ਮਰਨ ਕੀ ਮਲ ਉਤਰੇ ਜਾਂ ਨਾਨਕ ਹਰ ਗੁਣ ਗਾਏ ਤੁਰ ਹਰ ਪ੍ਰਭ ਕਰਤੇ ਲਿਖਿਆ ਸੋ ਮੇਟਣਾ ਨਾ ਜਾਏ ਜਿਉ ਪਿੰਡ ਸਭ ਦਿਸਦਾ ਪ੍ਰਤਪਾਲ ਕਰੇ ਹਰਾਏ ਜੁਗਲ ਨਿੰਦਕ ਭੁੱਖੇ ਰੋਲ ਹੋਏ ਹੱਥ ਨਾ ਕਥਾ ਪਾਏ ਬਾਹਰ ਪਖੰਡ ਸਭ ਕਰਮ ਕਰੇ ਮਰ ਮਨ ਹਿਰਦੇ ਕਪਟ ਕਮਾਏ ਖੇ ਸੀਰ ਜੋ ਬੀਜਿਆ ਸੁਮੰਤ ਖਲੋਆ ਆਏ ਨਾਨਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਿਲਾਏ ਮਨ ਆਮਨ ਜਾਣ ਸੁਝੀ ਨਾ ਸੁਝਿਆ ਦਰਬਾਰ ਮਾਇਆ ਮੋਹ ਪ੍ਰੇਟਿਆ ਅੰਤਰ ਗਿਆਨ ਦਰਬਾਰ ਤਾਂ ਨਰ ਸੁੱਤਾ ਜਾਗਿਆ ਸਿਰ ਡੰਡ ਲਗਾ ਵੋ ਭਾਰ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਏ ਮੋਹ ਦੁਆਰ ਨਾਨਕ ਆਵੋ ਉਦਰੇ ਸਭ ਕੰਮ ਤਰੇ ਪਰਿਵਾਰ ਸ਼ਬਦ ਮਰੇ ਸੋ ਮੁਆ ਜਾਪੈ ਗੁਰ ਪ੍ਰਸਾਦੀ ਹਰ ਅਸਤਰਾ ਪੈ ਹਰ ਦਰ ਗਾ ਗੁਰ ਸ਼ਬਦ ਸੀ ਆਪੈ ਮੇਰੇ ਸ਼ਬਦ ਦੇ ਮੁਆ ਹੈ ਸਭ ਕੋਈ ਮਨ ਮੋਹ ਮੁਆ ਆਪਣਾ ਜਨਮ ਹੋਏ ਹਰ ਨਾਮ ਨਾ ਚੇਤੇ ਅੰਤ ਨੁੱਖ ਰੋਏ ਨਾਨਕ ਕਰਤਾ ਕਰੇ ਸੋ ਹੋਏ ਗੁਰਮੁਖ ਬੁੱਢੇ ਕਦੇ ਨਾਹੀ ਜਿਨ ਅੰਤਰ ਸੁਰਤ ਗਿਆਨ ਸਦਾ ਸਦਾ ਹਰ ਗੁਣ ਰਵੇ ਅੰਤਰ ਸਹਿ ਧਿਆਨ ਉਹ ਸਦਾ ਆਨੰਦ ਵਿਵੇਕ ਰਹਿ ਦੁੱਖ ਸੁੱਖ ਏਕ ਸਮਾਨ ਤੇਰਾ ਨਦਰੀ ਕੋ ਆਇਆ ਸਵਾਤ ਪ੍ਰਾਣ ਪਛਾਣ ਮਾਣ ਮਨਮੁਖ ਬਾਲਕ ਬਿੰਦ ਸਮਾਨ ਹੈ ਜਿਹਨਾਂ ਅੰਤਰ ਹਰ ਸੁਰਤ ਨਾਹੀ ਵਿੱਚ ਹੋਵੇ ਕਰਮ ਕਮਾਵ ਦੇ ਸਤ ਪਰ ਮਲਾਏ ਕੇ ਜਾਈ ਗੁਰਮੁਖ ਅੱਛੇ ਨਿਰਣੇ ਗੁਰ ਕੇ ਸ਼ਬਦ ਸਪਾਏ ਨਾ ਮੈਲ ਪਤੰਗ ਨਾ ਲੰਘੀ ਜੇ ਸਦੇ ਸਤਿਗੁਰ ਪਾਏ ਮਨਮੁਖ ਜੂਠਾ ਉਤਰੇ ਇਹ ਸੋ ਧੋਣ ਪਾਏ ਨਾਨਕ ਗੁਰਮੁਖ ਮੇਜਨ ਗੁਰ ਕੈ ਅੰਕ ਸਮਾਏ ਬੁਰਾ ਕਰੇ ਸੋ ਕਿਹਾ ਸੀ ਜੇ ਆਪਣੇ ਉਹ ਆਪੇ ਹੀ ਦਜੇ ਮਨਮੁਖ ਕੰਧਾ ਰਗੜਾ ਦੂਜੇ ਗੁਰਮੁਖ ਸਾ ਕਿ ਸੁਝੈ ਨਾਨਕ ਗੁਰਮੁਖ ਮਨ ਸੁਝੈ ਜਿਹਨਾਂ ਸਤਿਗੁਰ ਪੁਰਖ ਨਾ ਸੇਵ ਉਹ ਸ਼ਬਦ ਨਾ ਕਿ ਤੂੰ ਵਿਚਾਰ ਹੋਵੇ ਮਾਨ ਸਜੂਨ ਨਾ ਆਖੀਆਂ ਪਸ਼ੂ ਢੋਰ ਗਵਾਰ ਉਹਨਾਂ ਅੰਤਰ ਗਿਆਨ ਨਾ ਧਿਆਨ ਹਰ ਸੋ ਕੀਰਤ ਨਾ ਪਿਆਰ ਮਨ ਨੂੰ ਹੋਏ ਕਾਰਨ ਮਨ ਜੰਮੇ ਵਾਰੋ ਵਾਰ ਜੀਵਦਿਆਂ ਨੂੰ ਮਿਲੇ ਸੋ ਜੀਵਦੇ ਹਰ ਜਗ ਜੀਵਨ ਉਧਾਰ ਨਾਨਕ ਗੁਰਮੁਖ ਸੁਣੇ ਤੇ ਸੱਚੇ ਦਰਬਾਰ ਹਰ ਮੰਦਰ ਹਰ ਸਾਜਿਆ ਹਰ ਵਸਿਆ ਜਿਸ ਨਾਲ ਗੁਰਮਤੀ ਹਰ ਪਾਇਆ ਮਾਇਆ ਮੋਹ ਪ੍ਰਜਾਲ ਹਰ ਮੰਦਰ ਵਸਤਾ ਦੇਖਿਆ ਨਵਨਿੰਦ ਨਾਮ ਸੰਭਾਲ ਧੰਨ ਭਗਵੰਤੀ ਨਾਨਕ ਆ ਜਿਹਨਾਂ ਗੁਰਮੁਖ ਲੰਧਾ ਹਰ ਪਾਰ ਵਡਭਾਗੀ ਗਰ ਮੰਦਰ ਪੂਜਿਆ ਹਰ ਹਿਰਦੇ ਪਾਇਆ ਨਾਲ ਮਨਮੁਖ ਦੈ ਨਿਸ਼ ਫਿਰ ਰਹੇ ਅਤਿ ਤਿਸ਼ਨਾ ਦੋ ਵਿਕਾਰ ਮਾਇਆ ਮੋਹ ਨਾ ਚੁੱਕੀ ਮਨ ਜੰਮੇ ਵਾਰੋ ਵਾਰ ਸਤਿਗੁਰ ਸੇਵ ਸੁਖ ਪਾਇਆ ਅਤਿ ਤਿਸ਼ਨਾ ਤਨ ਵਿਕਾਰ ਜਨ ਮਨ ਕਾ ਦੁੱਖ ਹੈ ਜਾਂ ਨਾਨਕ ਸ਼ਬਦ ਵਿਚਾਰ ਹਰ ਹਰ ਨਾਮ ਧਿਆਨ ਮਨ ਹਰ ਵਰਗਾ ਕਾਮੇ ਮਾਣ ਇਹਦੇ ਪਾਪ ਸਭ ਕੱਟੀਆਂ ਹੋਵੇ ਚੁੱਕੇ ਗਮਾਣ ਗੁਰਮੁਖ ਸਮੁੰਦ ਦੱਸਿਆ ਸਭ ਆਤਮ ਬ੍ਰਹਮ ਵਿਸ਼ਾਣ ਹਰ ਹਰ ਕਿਰਪਾ ਤਾਤ ਪ੍ਰਭ ਜਾਂ ਨਾਨਕ ਜਾ ਹਰ ਨਾਮ
ਸ੍ਰੀ ਧਨਵੰਤੀ ਜਾਣੀਆਂ ਭਾਈ ਜਾਂ ਸਤਿਗੁਰ ਕੀ ਕਾਰ ਕਮਾਏ ਤਨ ਮਨ ਸੌਂਪੇ ਜੀ ਸੋ ਭਾਈ ਲਾਏ ਹੁਕਮ ਕਰਾਓ ਜੈ ਮੈਂ ਸਮੇਂ ਵੈਸੇ ਭਾਈ ਜੈ ਭੇਜੇ ਤੈ ਜਾਓ ਇਹ ਵਟ ਤਨ ਹੋਰ ਟੋਹ ਨਹੀਂ ਭਾਈ ਜੇ ਵਟ ਸੱਚਾ ਨਾਓ ਸਦਾ ਸੱਚੇ ਕੇ ਗੁਣ ਗਾਵਾਂ ਭਾਈ ਸਦਾ ਸੱਚਾ ਕੈਸਾ ਗਰਾਓ ਪਹਿਨਣ ਗੁਣ ਚਕਿਆਈਆਂ ਭਾਈ ਆਪਣੀ ਪੱਤ ਕੇ ਸਾਰ ਆਪੇ ਖਾਏ